राधा स्वामी बाबा जी। बाबा जी डेरे और सत्संग घर जो बने हुए आ सारिਆਂ ਦੇ ਵਿੱਚ ਇਕੁਅਲ ਮੰਨਿਆ ਜਾਂਦਾ ਸਾਰਿਆਂ ਨੂੰ। ਜੋ VIP ਵਾਲੀ ਕੈਟਾਗਰੀ ਅਲੱਗ ਕਿਉਂ ਬਣਾਈ ਹੋਈ? ਕਾਹਦੀ VIP ਕੈਟਾਗਰੀ ਹੈ ਬੇਟਾ? ਯਾਨੀ ਕਹਿੰਦੇ ਕਿ VIP ਅਲੱਗ ਹੈ ਨਹੀਂ, ਕੋਈ VIP ਅਲੱਗ ਨਹੀਂ ਗਾ ਬੇਟਾ। ਸਗੋਂ ਜਿਵੇਂ ਕਹਿੰਦੇ ਆ ਨਾ ਆਪਾਂ ਦੀਆ ਤਲੇ ਅੰਧੇਰਾ, ਜਿਹੜੇ ਅੰਧੇਰੇ 'ਚ ਬੈਠੇ ਆ ਉਹ ਅੱਗੇ ਬੈਠੇ ਹੁੰਦੇ ਆ। ਜੇ ਬੱਤੀ ਨੂੰ ਦੇਖੋ ਉਹਦੇ ਨੀਚੇ ਤਾਂ ਅੰਧੇਰਾ ਹੀ ਹੁੰਦਾ ਹੈਗਾ। ਸੋ ਉਹ ਅੰਧੇਰੇ ਵਾਲੇ ਆ ਜਿਨ੍ਹਾਂ ਨੂੰ ਅੱਗੇ ਬਿਠਾਇਆ ਜਾਂਦਾ। ਬਾਕੀ ਜਿਵੇਂ ਸੈਂਟਰਾਂ ਦੇ ਵਿੱਚ ਬਣੇ ਹੋਏ ਸਤਸੰਗ ਘਰ, ਉੱਥੇ ਭੇਦਭਾਵ ਕਿਉਂ ਕੀਤਾ ਜਾਂਦਾ ਜੀ, ਜਿਵੇਂ ਅਮੀਰ ਔਰ ਗਰੀਬ? ਨਹੀਂ ਬੇਟਾ, ਹੋਣਾ ਨਹੀਂ ਚਾਹੀਦਾ, ਮਗਰ ਹੁਣ ਆਪਾਂ ਕੀ ਕਰੀਏ, ਕਿਸੇ ਚੀਜ਼ ਨੂੰ ਵੀ ਸਿੱਖਣ ਵਾਸਤੇ ਵਕਤ ਲੱਗਦਾ ਹੈ। ਇਸੇ ਕਰਕੇ ਦੇਖੋ, ਭਾਵੇਂ ਸ਼ਹਿਰ ਹੈ ਭਾਵੇਂ ਪਿੰਡ ਹੈਗਾ, ਜੋ ਵੀ ਹੈ, ਮੈਂ ਸਾਰੇ ਇੱਕੋ ਜਿਹੇ ਬਣਾਏ ਹੈ। ਉਹੀ ਸ਼ੈੱਡ ਹੈ, ਉਹੀ ਸਾਰੀ ਚੀਜ਼ ਹੈਗੀ ਹੈ, ਕੋਈ ਫਰਕ ਨਹੀਂ ਰੱਖਿਆ। ਮਗਰ ਇਨਸਾਨ ਹੈ, ਇਨਸਾਨ ਕਈ ਵਾਰੀ ਪਰਖਾਂ 'ਚ ਪੈ ਜਾਂਦਾ ਹੈਗਾ। ਹੁਣ ਇਹਨਾਂ ਚੀਜ਼ਾਂ ਨੂੰ ਕੱਢਣ ਵਾਸਤੇ ਵਕਤ ਲੱਗਦਾ ਬੇਟਾ। ਸੋ ਇਸ ਕਰਕੇ ਜੋ ਚੀਜ਼ ਸਾਡੇ ਮਨ 'ਚ ਖੂਬੀ ਹੋਈ ਹੈ ਇੱਕਦਮ ਨਹੀਂ ਨਿਕਲਦੀ ਉਹ। ਮਗਰ ਸਤਸੰਗ ਵਿੱਚ ਭੇਦਭਾਵ ਬਿਲਕੁਲ ਨਹੀਂ ਹੋਣਾ ਚਾਹੀਦਾ ਬੇਟਾ। ਰਾਧਾ ਸੰਭਵ Baba, when somebody motivates us and we do get motivated, and after some time and we think of changing our schedule, and after some time again we are on our previous schedule, so Baba, how we should maintain that motivation throughout? Beta, in life all of us, we should have our priorities. What is most important for us, you should never compromise with that. ਠੀਕ ਹੈ ਨਾ? ਹਰੇਕ ਦੇ ਅਸੂਲ ਹੈ ਜ਼ਿੰਦਗੀ ਵਿੱਚ। ਜੋ ਸਭ ਤੋਂ ਉੱਤੇ ਆ ਅਸੂਲਾਂ 'ਤੇ, ਉਹ ਨਹੀਂ ਆਪਾਂ ਨੂੰ ਕਦੇ ਵੀ ਉਸ 'ਤੇ ਕੰਪਰੋਮਾਈਜ਼ ਕਰਨਾ ਚਾਹੀਦਾ। ਬਾਕੀ ਚੀਜ਼ ਠੀਕ ਹੈਗੇ ਹੈ, ਭਾਵੇਂ ਮਾਂ-ਬਾਪ ਦੀ ਸੇਵਾ ਹੈਗੀ ਹੈ, ਭਾਵੇਂ ਮਾਂ-ਬਾਪ ਦੇ ਨਾਲ ਪਿਆਰ ਹੈ, ਉਹਨਾਂ ਦੇ ਉੱਤੇ ਤਾਂ ਕਦੇ ਵੀ ਆਪਾਂ ਕੰਪਰੋਮਾਈਜ਼ ਨਹੀਂ ਨਾ ਕਰਨਾ। ਉਸੇ ਤਰ੍ਹਾਂ ਪਰਮਾਰਥ ਹੈ ਬੇਟਾ। ਇਹ ਠੀਕ ਹੈ ਕਿ ਜਵਾਨੀ ਵਿੱਚ ਮਨ ਭਟਕ ਜਾਂਦਾ ਹੈ, ਸਾਨੂੰ ਹਲੇ ਇੰਨਾ ਤਜਰਬਾ ਨਹੀਂ ਜ਼ਿੰਦਗੀ ਦਾ। ਮਗਰ ਆਹਿਸਤਾ ਆਹਿਸਤਾ ਤੁਸੀਂ ਦੇਖੋਗੇ, ਜਿਵੇਂ ਜਿਵੇਂ ਇਨਸਾਨ ਨੂੰ ਉਸ ਚੀਜ਼ ਦਾ ਐਕਸਪੀਰੀਅੰਸ ਹੁੰਦਾ ਹੈ, ਉਹਨੂੰ ਅਹਿਸਾਸ ਹੁੰਦਾ ਹੈ ਕਿ ਮੇਰੇ ਵਾਸਤੇ ਚੰਗਾ ਕੀ ਹੈ, ਮਾੜਾ ਕੀ ਹੈ। ਸੋ ਜ਼ਿੰਦਗੀ ਦੇ ਨਾਲ ਸਿੱਖਾਂਗੇ ਬੇਟਾ। ਮਗਰ ਇਸ ਵਕਤ ਜਿੰਨੀ ਆਪਾਂ ਨੂੰ ਸੋਝੀ ਹੈ, ਆਪਾਂ ਨੂੰ ਇਹ ਤਾਂ ਪਤਾ ਹੈ ਕਿ ਭਾਈ ਇਹ ਸਾਡੇ ਭਲੇ ਵਾਸਤੇ ਹੈ। ਹੁਣ ਜਿਹੜੀ ਚੀਜ਼ ਆਪਣੇ ਭਲੇ ਵਾਸਤੇ, ਉਹਨੂੰ ਕਾਹਨੂੰ ਛੱਡਣਾ ਆਪਾਂ? Baba, you gave us more than our needs, Baba ji. And Baba, bless your son with Namdan, Baba ji. ਰਾਧਾ ਸਵਾਮੀ ਬਾਬਾ ਜੀ। ਬਾਬਾ ਜੀ, ਪਹਿਲਾ ਕੁਐਸਚਨ ਇਹ ਹੈ ਮੇਰਾ ਕਿ ਬਾਬਾ ਜੀ, ਜਿਹੜੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਂਦਾ, ਇਹਨੂੰ ਕੋਈ ਟਾਲ ਨਹੀਂ ਸਕਦਾ। ਪਲਟੂ ਸਾਹਿਬ ਜੀ ਦੀ ਬਾਣੀ 'ਚ ਲਿਖਿਆ ਹੋਇਆ, ਪਲਟੂ ਲੇਖਾ ਨਸੀਬ ਕਾ ਸੰਤ ਦੇਤ ਹੈ ਫਿਰ। ਸਰ ਗਾੜੀ ਨਹੀਂ ਆਉਂਦਾ, ਗੁੜ ਨਹੀਂ ਆਉਂਦਾ ਜੀ ਬੇਟਾ। ਦੇਖੋ, ਕਰਮਾਂ ਤੋਂ ਤਾਂ ਕੋਈ ਬਚਾ ਨਹੀਂ ਸਕਦਾ ਆਪਾਂ ਨੂੰ। ਕਰਮ ਜੋ ਕਰੇਗਾ ਵਹੀ ਫਿਰ ਭੋਗਣਾ ਭਰਨਾ। ਮਗਰ ਜੇ ਆਪਾਂ ਪਰਮਾਤਮਾ ਦੇ ਵਿੱਚ ਆਵਾਂਗੇ, ਅੰਦਰੋਂ ਇੰਨੀ ਤਾਕਤ ਮਿਲ ਜਾਂਦੀ ਹੈ ਕਿ ਆਪਾਂ ਜਦੋਂ ਕਰਮਾਂ ਦਾ ਹਿਸਾਬ ਕਿਤਾਬ ਦਿੰਦੇ ਹਾਂ ਤਾਂ ਉਹ ਸੂਲੀ ਦੀ ਸੂਲ ਬਣ ਜਾਂਦੀ ਹੈ, ਉਹਦਾ ਫਰਕ ਨਹੀਂ ਪੈਂਦਾ ਫਿਰ। ਠੀਕ ਹੈ ਨਾ? ਹੁਣ ਤੁਸੀਂ ਛੋਟੇ ਬੱਚੇ ਨੂੰ ਥੱਪੜ ਮਾਰੋਗੇ, ਉਹਨੂੰ ਪੀੜ ਹੁੰਦੀ ਹੈ। ਉਸੇ ਦੇ ਨਾਲ ਤੁਸੀਂ ਕਿਸੇ ਵੱਡੇ ਨੂੰ ਮਾਰੋ, ਉਹਨੂੰ ਇੰਨੀ ਪੀੜ ਨਹੀਂ ਹੁੰਦੀ, ਕਿਉਂਕਿ ਉਹਦੇ ਵਿੱਚ ਇੰਨੀ ਤਾਕਤ ਹੈਗੀ ਹੈ, ਉਹ ਸਹਾਰ ਸਕਦਾ ਹੈਗਾ। ਸੋ ਸੰਤ ਕੀ ਕਰ ਸਕਦੇ ਆ? ਕਰ ਤਾਂ ਸਭ ਕੁਝ ਸਕਦੇ ਆ, ਮਗਰ ਕਰਨਗੇ ਉਹ ਮਾਲਿਕ ਦੇ ਹੁਕਮ ਦੀ ਉਲੰਘਣਾ ਤਾਂ ਨਹੀਂ ਕਰਨਗੇ ਨਾ। ਸੋ ਕਰਨ ਨੂੰ ਤਾਂ ਸਭ ਕੁਝ ਕਰ ਸਕਦੇ ਆ। ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਤਸੱਲੀ ਦੇਣ ਵਾਸਤੇ ਹੈ ਕਿ ਆਪਾਂ ਗੁਰਮੁਖਾਂ ਦੀ ਸੰਗਤ ਵਿੱਚ ਆਈਏ, ਸਾਡੇ ਅੰਦਰ ਉਹ ਤਾਕਤ ਹੋਵੇ ਕਿ ਆਪਾਂ ਸਾਹਮਣਾ ਕਰ ਸਕੀਏ। ਬਾਬਾ ਜੀ, ਅਗਲਾ ਕੁਐਸਚਨ ਮੇਰਾ ਇਹ ਆ ਬਈ, ਆਪਾਂ ਕਿਸੇ ਦੀ ਮਦਦ ਕਰਨਾ ਚਾਹੁੰਦੇ, ਆਪਾਂ ਚਾਹ ਕੇ ਵੀ ਉਸ ਦੀ ਮਦਦ ਨਹੀਂ ਕਰ ਸਕਦੇ ਜੀ। ਬੇਟਾ, ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੈ। 100% ਸਭ ਕੁਝ ਨਹੀਂ ਹੋ ਸਕਦਾ ਬੇਟਾ। ਸੋ ਕੋਈ ਆਪਣੀ ਕਰਨੀ ਉੱਤੇ ਡਿਪੈਂਡ ਕਰਦਾ ਹੈ, ਕੋਈ ਕਿਸਮਤ ਉੱਤੇ ਡਿਪੈਂਡ ਕਰਦਾ ਬੇਟਾ। ਸੋ ਆਪਣੇ ਤਰਫੋਂ ਤੁਸੀਂ ਪੂਰੀ ਮਿਹਨਤ ਕਰੋ, ਬਾਕੀ ਮਾਲਕ ਦੀ ਬਖਸ਼ਿਸ਼ ਹੈ ਬੇਟਾ। ਬਈ ਅਗਲਾ ਕੁਐਸਚਨ ਮੇਰਾ ਇਹ ਆ ਬਈ, ਜਦੋਂ ਤੁਸੀਂ ਕੋਠੀ ਤੋਂ ਪੰਡਾਲ ਆਉਂਦੇ ਹੋ ਨੰਬਰ 1 'ਚ, ਉਦੋਂ ਬਈ ਤੁਹਾਡੀ ਗੱਡੀ ਬਹੁਤ ਤੇਜ਼ ਹੁੰਦੀ ਆ, ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਆ ਬਈ ਉਹ ਦਰਸ਼ਨ ਨਹੀਂ ਕਰ ਸਕਦੇ ਅਤੇ ਤੁਸੀਂ ਉਹਨਾਂ ਵੱਲ ਦੇਖਦੇ ਵੀ ਨਹੀਂ ਜੀ।
ਮੇਰਾ ਜਿਹੜਾ ਡਰਾਈਵਰ ਹੈ ਉਹ ਵੀ ਸਿਕਿਉਰਿਟੀ ਦੇ ਨੀਚੇ ਹੀ ਆਂਦਾ ਹੈ। ਹੁਣ ਜੋ ਤੇਜਾ ਸਾਹਿਬ ਕਹਿੰਦੇ ਆ ਉਹੀ ਹੁੰਦਾ ਬੇਟਾ। ਹਾਂ, ਤੁਸੀਂ ਸਾਰੇ ਇਹੀ ਸਿਕਿਉਰਿਟੀ ਵਾਲੇ ਹੋ, ਤੁਸੀਂ ਨਿਯਮ ਬਣਾਏ ਔਰ ਤੁਸੀਂ ਉਹਨਾਂ ਦੀ ਕਹਿੰਦੇ ਹੋਗੇ ਜੀ ਕਾਹਨੂੰ ਬਣਾਏ। ਬਾਬਾ ਜੀ ਅਗਲਾ ਕੁਐਸਚਨ ਇਹ ਆ ਮੇਰਾ ਕਿ ਬਾਬਾ ਜੀ ਘਰ 'ਚ ਬ੍ਰਦਰ ਸਿਸਟਰ ਲੜਦੇ ਬਹੁਤ ਆ ਅਸੀਂ। ਬੇਟਾ ਇਹ ਲਾਡ ਪਿਆਰ ਹੁੰਦਾ ਭਰਾਵਾਂ ਦਾ ਭੈਣਾਂ ਦਾ, ਇਹ ਅੱਗੇ ਜਾ ਕੇ ਤੁਸੀਂ ਯਾਦ ਕਰਿਆ ਕਰੋਗੇ ਇਹਨਾਂ ਚੀਜ਼ਾਂ ਨੂੰ। ਠੀਕ ਆ ਭਾਈ। ਰਾਜ ਸਵਾਮੀ ਦਇਆ ਮੇਰ ਬਣਾਈ ਰੱਖਣਾ, ਸਾਰੀ ਸੰਗਤ ਨੂੰ ਸੁੱਖ ਸ਼ਾਂਤੀ ਬਖਸ਼ਣਾ ਭਾਈ। ਰਾਜ ਸਿੰਘ ਬਾਬਾ ਜੀ, ਸੱਚੇ ਪਾਤਸ਼ਾਹ ਬੇਨਤੀ ਹੈ, ਮੈਂ 9 ਸਾਲ ਦੀ ਉਮਰ ਵਿੱਚ ਮਾਤਾ ਜੀ ਮੇਰੇ ਲੈ ਕੇ ਇੱਥੇ ਮੈਨੂੰ ਡੇਰੇ ਆਏ ਸੀ। ਉਸ ਤੋਂ ਬਾਅਦ ਘਰ ਚਲੇ ਗਏ ਸੀ। ਉਸ ਤੋਂ ਬਾਅਦ ਤੜਫ ਬੜੀ ਪੈਦਾ ਹੋਈ ਕਿ ਹਜ਼ੂਰ ਦੇ ਦਰਸ਼ਨ ਦੁਬਾਰਾ ਕੀਤੇ ਜਾਣ। ਰੋਜ਼ ਰਾਤ ਨੂੰ ਕਈ ਵਾਰ ਇਹ ਮਨ ਵਿੱਚ ਖਿਆਲ ਆਉਂਦਾ ਸੀ ਕਿ ਮੈਂ ਡੇਰੇ ਚਲਾ ਜਾਵਾਂ। ਸੱਚੇ ਪਾਤਸ਼ਾਹ 4 ਸਾਲ ਗੁਜ਼ਰ ਗਏ। 13 ਸਾਲ ਦੀ ਉਮਰ ਵਿੱਚ ਫਿਰ ਇੱਥੇ ਆਉਣ ਦਾ ਸਬਬ ਪੈਦਾ। ਉਸ ਵਕਤ ਪਿੰਡਾਂ ਵਿੱਚ ਕੋਈ ਸਾਈਕਲ ਵੀ ਬੜੇ ਘੱਟ ਹੁੰਦੀ ਸੀ ਸਰ। ਬਾਬਾ ਜੀ ਇਹ ਸਾਈਕਲ ਕਿਸੇ ਤੋਂ ਮੰਗਿਆ ਜੀ, ਜਿਹਦੇ ਕਿ ਪੈਡਲ ਵੀ ਕੋਈ ਇੱਕ ਕੀਲੀ ਸੀਗੀ, ਇੱਕ ਪਾਸੇ ਪੈਡਲ ਲੱਕੜ ਦਾ ਸੀ। ਤਾਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਈਕਲ ਦੇ ਦਿੱਤਾ ਜੀ ਮੈਨੂੰ। ਮੈਂ ਸਾਈਕਲ ਲੈ ਕੇ ਡੇਰੇ ਪਹੁੰਚਿਆ। ਸੱਚੇ ਪਾਤਸ਼ਾਹ ਤੜਫ ਨਹੀਂ ਸੀ ਕਿ ਮੈਂ ਸੱਚੇ ਪਾਤਸ਼ਾਹ ਦੇ ਹਜ਼ੂਰ ਦੇ ਦਰਸ਼ਨ ਕਰਾਂ ਜੀ ਜਾ ਕੇ। ਸੱਚੇ ਪਾਤਸ਼ਾਹ ਜਦੋਂ ਸਾਈਕਲ 'ਤੇ ਜਾ ਰਿਹਾ ਸੀ, ਮੈਨੂੰ ਆਪਣੇ ਆਪ ਦੀ ਕੋਈ ਹੋਸ਼ ਨਹੀਂ ਸੀ। ਮੇਰਾ ਪਜਾਮਾ ਵੀ ਫਟ ਗਿਆ ਸੀ ਕੀਲੀ ਦੇ ਨਾਲ, ਦੂਸਰੇ ਪਾਸੇ ਜ਼ਖਮ ਵੀ ਹੋ ਗਿਆ ਸੀ ਮੇਰੀ ਲੱਤ ਦੇ ਉੱਤੇ। ਮੈਨੂੰ ਆਪਣੇ ਆਪ ਦਾ ਕੋਈ ਵੀ ਅਹਿਸਾਸ ਨਹੀਂ ਕਿ ਮੈਂ ਕਿੱਥੇ ਜਾ ਰਿਹਾ। ਸਿਰਫ ਸੜਕ ਮੈਨੂੰ ਉਸ ਗੱਲ ਪਤਾ ਸੀ ਕਿ ਮੈਂ ਡੇਰੇ ਜਾਣਾ। ਆਇਆ ਜੀ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਸੱਚੇ ਪਾਤਸ਼ਾਹ ਉਹ ਬਰਾਗ, ਉਹ ਤੜਪ ਦੁਬਾਰਾ ਪੈਦਾ ਨਹੀਂ। ਸੱਚੇ ਪਾਤਸ਼ਾਹ ਦਇਆ ਕਰੋ, ਦੁਬਾਰਾ ਮੇਰੇ ਵਿੱਚ ਤਾਂ ਬੇਟਾ ਦੇਖੋ, ਪਹਿਲਾਂ ਇੱਕ ਚੀਜ਼ ਆਪਾਂ ਸੱਚੇ ਪਾਤਸ਼ਾਹ ਇੱਕ ਚੀਜ਼ ਯਾਦ ਰੱਖੋ ਕਿ ਮਾਲਿਕ ਕੋਈ ਚੀਜ਼ ਦੇ ਕੇ ਨਾ ਵਾਪਸ ਨਹੀਂ ਲੈਂਦਾ। ਉਹਦੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਕਿ ਉਹਨੇ ਇੱਕ ਤੋਂ ਲੈ ਕੇ ਦੂਜੇ ਨੂੰ ਦੇਣੀ ਹੈਗੀ ਹੈ। ਜੋ ਉਹਨੇ ਦੇਤਾ ਉਹਨੇ ਤਾਂ ਦੇਤਾ। ਆਪਾਂ ਵਕਤ ਦੀ ਗੱਲ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਕਈ ਵਾਰੀ ਅਸੀਂ ਉਹਦੀ ਕਦਰ ਕਰਦੇ ਹਾਂ, ਕਈ ਵਾਰੀ ਅਸੀਂ ਕਦਰ ਨਹੀਂ ਕਰਦੇ। ਕਈ ਵਾਰੀ ਸਾਡਾ ਧਿਆਨ ਦੁਨੀਆ ਵਿੱਚ ਫਸ ਜਾਂਦਾ ਹੈ, ਜ਼ਿੰਮੇਵਾਰੀਆਂ ਵਿੱਚ ਚਲੇ ਜਾਂਦਾ ਹੈ। ਮਾਲਿਕ ਨਹੀਂ ਵਾਪਸ ਲੈਂਦਾ ਕਦੇ ਵੀ। ਸੋ ਇਹ ਤਾਂ ਬੜੀ ਮਾਲਿਕ ਦੀ ਬਖਸ਼ਿਸ਼ ਹੈ ਕਿ ਉਹਨੇ ਆਪਾਂ ਨੂੰ ਉਸ ਵਕਤ ਇਹੋ ਜਿਹਾ ਦੌਰ ਵਿੱਚੋਂ ਕੱਢ ਕੇ ਲੈ ਕੇ ਗਿਆ ਔਰ ਸਾਨੂੰ ਜੋੜਿਆ ਨਾਲ। ਸੋ ਇਸ ਕਰਕੇ ਆਪਾਂ ਤਾਂ ਉਹਦੇ ਭਾਣੇ ਵਿੱਚ ਰਹਿਣਾ ਹੈ, ਉਹਦੇ ਹੁਕਮ ਵਿੱਚ ਰਹਿਣਾ। ਇਹਨਾਂ ਸਭ ਚੀਜ਼ਾਂ ਦੇ ਬਾਵਜੂਦ ਭਜਨ ਬੰਦਗੀ ਕਰਨੀ ਹੈ ਜੀ ਬਾਬਾ ਜੀ। ਆਪਾਂ ਇਹ ਨਹੀਂ ਸੋਚਣਾ ਕਿ ਜੀ ਆਹ ਮਾਹੌਲ ਬਣੂਗਾ ਜਾਂ ਆਹ ਵਕਤ ਆਊਗਾ ਤਾਂ ਕਰੂੰਗਾ। ਜੀ ਬਾਬਾ ਜੀ। ਸੋ ਸਭ ਚੀਜ਼ਾਂ ਦੇ ਬਾਵਜੂਦ ਜੀ ਬਾਬਾ ਜੀ। ਬਾਬਾ ਜੀ ਦੂਸਰਾ ਬੇਨਤੀ ਹੈ ਕਿ ਹਜ਼ੂਰ ਦੇ ਦਰਸ਼ਨ ਕਈ ਵਾਰੀ ਨਾਮਦਾਨ ਤੋਂ ਪਹਿਲੇ ਵੀ ਕੀਤੇ, ਨਾਮਦਾਨ ਦੇ ਵਕਤ ਵੀ ਕੀਤੇ, ਬਾਅਦ ਵਿੱਚ ਵੀ ਬਹੁਤ ਵਾਰੀ ਹਜ਼ੂਰ ਦੇ ਦਰਸ਼ਨ ਹੁੰਦੇ ਰਹੇ ਜੀ। ਅਤੇ ਸੱਚੇ ਪਾਤਸ਼ਾਹ ਜਦੋਂ ਸਿਮਰਨ 'ਤੇ ਬੈਠਦੇ ਆ ਜੀ, ਹਜ਼ੂਰ ਦੇ ਸਾਰੇ ਬਹੁਤ ਪਿਆਰੇ ਸਰੂਪ ਸੱਚੇ ਪਾਤਸ਼ਾਹ, ਪਰ ਉਹਨਾਂ ਦੇ ਸਰੂਪ ਦਾ ਧਿਆਨ ਜਦੋਂ ਆਪਾਂ ਸਿਮਰਨ 'ਤੇ ਬੈਠਦੇ ਹਾਂ ਅਤੇ ਕਿਸ ਵਕਤ ਦਾ ਕਿਸੇ ਟਾਈਮ ਵਾਲਾ ਜਿਹੜਾ ਸਰੂਪ ਹੈ ਉਹਨਾਂ ਦਾ ਸੱਚੇ ਪਾਤਸ਼ਾਹ ਧਿਆਨ ਧਰ ਕੇ ਤਾਂ ਆਪਾਂ ਸਿਮਰਨ 'ਤੇ ਬੈਠੇ ਸੱਚੇ ਪਾਤਸ਼ਾਹ। ਬੇਟਾ ਸਾਡਾ ਧਿਆਨ ਸਾਡੇ ਵਾਸਤੇ ਗੱਲ ਨਹੀਂ ਗੀ। ਧਿਆਨ ਆਵੇ ਆ ਜਾਵੇ ਉਨੀ ਹੀ ਬਹੁਤ ਹੀ ਸੱਚੇ ਪਾਤਸ਼ਾਹ ਜਦੋਂ ਸਿਮਰਨ 'ਤੇ ਬੈਠੇ ਨਾ ਸਕਿੰਟਾਂ ਵਿੱਚ ਹੀ ਉਹ ਸਾਰੇ ਸਰੂਪ ਸੱਚੇ ਪਾਤਸ਼ਾਹ ਜਦੋਂ ਆਪਾਂ ਸਿਰਫ ਚਿਹਰੇ ਦਾ ਧਿਆਨ ਕਰਨਾ ਹੈ, ਹੋਰ ਕਿਸੇ ਚੀਜ਼ ਦਾ ਧਿਆਨ ਨਹੀਂ ਕਰਨਾ ਜੀ। ਸੱਚੇ ਬਸ ਪਾਤਸ਼ਾਹ ਚਿਹਰੇ ਨੂੰ ਸਾਹਮਣੇ ਰੱਖ ਕੇ ਜੀ। ਔਰ ਇਹ ਬੇਟਾ ਮਨ ਦੀ ਉਤਾਵਲਾ ਪਰ ਜਿੰਨਾ ਚਿਰ ਮਨ ਨਹੀਂ ਟਿਕਦਾ ਨਾ ਧਿਆਨ ਨਹੀਂ ਆਊਗਾ। ਜੀ ਸੋ ਧਿਆਨ ਆਪਾਂ ਸਿਮਰਨ ਕਰ ਸਕਦੇ ਹਾਂ, ਬਾਕੀ ਨਹੀਂ ਆਪਾਂ ਕਰ ਸਕਦੇ, ਬਾਕੀ ਉਹਦੀ ਬਖਸ਼ਿਸ਼ ਹੈ ਜੀ। ਬਾਬਾ ਜੀ, ਬਾਬਾ ਜੀ ਇੱਕ ਬੇਨਤੀ ਆ ਸੱਚੇ ਪਾਤਸ਼ਾਹ, ਜਦੋਂ ਆਪਾਂ ਹਜ਼ੂਰ ਕਹਿੰਦੇ ਹੁੰਦੇ ਕਿ ਕੋਈ ਆਪਣਾ ਪਿਆਰਾ ਵਿਛੜ ਜਾਵੇ ਤਾਂ ਅਸੀਂ ਸਾਰੀ ਰਾਤ ਜਾਗਦੇ ਰਹਿੰਦੇ ਹਾਂ। ਸੱਚੇ ਪਾਤਸ਼ਾਹ ਕਈ ਰਾਤਾਂ ਮੈਂ ਜਾਗ ਕੇ ਗੱਟੀਆਂ ਕਿ ਸੱਚੇ ਪਾਤਸ਼ਾਹ, ਫਿਰ ਵੀ ਕਦੀ ਨਾ ਕਦੀ ਨਾ ਜੀ ਨੀਂਦ ਆ ਜਾਂਦੀ ਹੈ। ਸੱਚੇ ਪਾਤਸ਼ਾਹ ਦਇਆ ਮਿਹਰ ਕਰੋ ਕਿ ਇੱਕ ਰਾਤ ਤਾਂ ਉਹਨਾਂ ਦੇ ਹਜ਼ੂਰ ਦੇ ਸੱਚੇ ਪਾਤਸ਼ਾਹ ਉਹਨਾਂ ਦੇ ਹਜ਼ੂਰ ਦੇ ਕਹੇ ਅਨੁਸਾਰ ਇੱਕ ਰਾਤ ਤਾਂ ਉਹਨਾਂ ਦੇ ਹੁਕਮ ਵਿੱਚ ਰਹਿ ਕੇ ਕੱਟ ਆਪਾਂ ਇਹ ਚੀਜ਼ ਤਾਂ ਆਪਾਂ ਕਰਨੀ ਹੈ ਨਾ। ਹੁਣ ਆਪਾਂ ਸਾਰਾ ਕੁਝ ਮੰਗ ਵਿੱਚ ਲੈ ਆਉਂਦੇ ਹਾਂ ਕਿ ਉਹੀ ਕਰੇ, ਉਹੀ ਕਰਵਾਵੇ। ਮਕਸਦ ਇਹ ਹੈ ਕਿ ਆਪਾਂ ਉਸ ਚੀਜ਼ ਦੀ ਕਿੰਨੀ ਕਦਰ ਕਰਦੇ ਹਾਂ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਵੱਲੋਂ ਮਿਹਨਤ ਕਰੀਏ, ਜਿੰਨੀ ਮਿਹਨਤ ਕਰਾਂਗੇ ਉਸ ਤੋਂ ਕਿਤੇ ਜ਼ਿਆਦਾ ਦੇਊਗਾ। ਸੋ ਇਹ ਤਾਂ ਸਾਡੀ ਅਵਸਥਾ ਇਹੋ ਜਿਹੀ ਹੋਣੀ ਚਾਹੀਦੀ ਹੈ ਨਾ। ਰਸਮ ਬਾਬਾ ਜੀ ਦਾਸ ਨੂੰ ਮਾਫ ਕਰਨਾ, ਗਲਤੀਆਂ ਦਾ ਪੁੱਤਰਾ। ਬਾਬਾ ਜੀ ਇੰਨੀ ਕਾਇਆਂ ਦਾ ਮਾਲਕ ਨਹੀਂ ਹੈਗਾ ਵੀ ਕੁੱਲ ਮਾਲਕ ਤੇ ਰੱਬ ਨੂੰ ਕੋਈ ਸਵਾਲ ਕਰ ਸਕੇ। ਮਾਫੀ ਦੇਣਾ ਬਾਬਾ ਜੀ,
ਬਹੁਤ ਸੋਹਣਾ ਪਰਿਵਾਰ ਦਿੱਤਾ ਹੈ, ਮਾਂ ਪਿਓ ਦਿੱਤੇ, ਤੇ ਆਪਣੀ ਹਮੇਸ਼ਾ ਦਇਆ ਮਿਹਰ ਬਣਾਈ ਰੱਖਣਾ। ਇਹ ਸੱਚੇ ਪਾਤਸ਼ਾਹ ਜੇ ਨਾਮਦਾਨ ਦੀ ਬਖਸ਼ਿਸ਼ ਹੋਈ ਆ, ਤੇ ਬਾਬਾ ਜੀ ਬਸ ਭਜਨ ਸਿਮਰਨ ਤੇ ਬੈਠਿਆ ਨਹੀਂ ਜਾਂਦਾ। ਜਿੱਦਣ ਬੈਠਿਆ ਜਾਂਦਾ ਉਦਣ ਬਹੁਤ ਖੁਸ਼ੀ ਹੁੰਦੀ, ਜਿੱਦਣ ਨਹੀਂ ਬੈਠਿਆ ਜਾਂਦਾ ਉਦਣ ਬਹੁਤ ਉਦਾਸੀ ਹੁੰਦੀ। ਆਪਣੀ ਦਇਆ ਦਾ ਮਿਹਰ ਬਣਾਈ ਰੱਖਣਾ। ਬੇਟਾ ਦੇਖੋ, ਆਪਾਂ ਨਾਗਾ ਨਹੀਂ ਆਣ ਦੇਣਾ ਬੇਟਾ। ਦੇਖੋ ਕਿਸੇ ਚੀਜ਼ ਵਿੱਚ ਨਾਗਾ ਪੈ ਜੇ ਨਾ, ਬੱਚਾ ਇੱਕ ਦਿਨ ਸਕੂਲ ਨਾ ਜਾਵੇ, ਨਾਗਾ ਪੈ ਜੇ ਤਾਂ ਉਹਨੂੰ ਦੁੱਗਣੀ ਮਿਹਨਤ ਕਰਨੀ ਪੈਂਦੀ ਹੈ। ਉਸੇ ਤਰ੍ਹਾਂ ਬੇਟਾ ਕੋਸ਼ਿਸ਼ ਕਰੋ ਰੋਜ਼ ਬੈਠਣ ਦਾ। ਆਪਾਂ ਪਰਖ ਨਹੀਂ ਕਰਨੀ ਬਣ ਰਿਹਾ ਨਹੀਂ ਬਣ ਰਿਹਾ, ਤੁਸੀਂ ਵਕਤ ਕੱਢੋ। ਜੇ ਆਪਾਂ ਵਕਤ ਕੱਢਣਾ ਸ਼ੁਰੂ ਕਰ ਦੇਵਾਂਗੇ, ਹੁਣ ਦੇਖੋ ਦਿਨ 'ਚ 24 ਘੰਟੇ ਹੈ, 24 ਘੰਟਿਆਂ ਸਿਰਫ 10% ਦੀ ਵਕਤ ਹੀ ਆਪਾਂ ਕੱਢਣਾ। ਹੁਣ ਜੇ ਆਪਾਂ ਕਹੀਏ ਕਿ ਜੀ ਹੋਰ ਜਿਹੜੇ ਕੰਮ ਹੈ ਉਹ ਸਾਡੇ ਵਾਸਤੇ ਕਰਨੇ ਆਸਾਨ ਹੋ ਜਾਂਦੇ ਹੈ, ਭਜਨ ਸਿਮਰਨ ਸਾਨੂੰ ਔਖਾ ਲੱਗਦਾ, ਮਗਰ ਇਹੀ ਤਾਂ ਚੀਜ਼ ਹੈ ਬੇਟਾ, ਇਹੀ ਤਾਂ ਸਾਡੀ ਕਦਰ ਹੈ। ਆਪਾਂ ਕਦਰ ਕਰਾਂਗੇ ਉਹਨਾਂ ਹੋਰ ਦੇਊਗਾ। ਬਾਬਾ ਜੀ ਇੱਕੋ ਇੱਛਾ ਬਾਬਾ ਜੀ, ਆਪਣੇ ਸਭ ਨੇ ਜਿੱਦਾਂ ਤੁਸੀਂ ਦਰਸ਼ਨ ਦੇ ਰਹੇ ਹੋ ਇਦਾਂ ਹੀ ਅੰਦਰ ਦਰਸ਼ਨ ਦਿਓ ਬਾਬਾ। ਰਾਸਨ ਬਾਬਾ ਜੀ ਤੁਹਾਡੀ ਦਇਆ ਮੇਰੇ ਨਾਲ ਇਹ ਤੇ ਪਤਾ ਲੱਗ ਗਿਆ ਵੀ ਸੱਚੀ ਕਰਨੀ ਕੀ ਆ। ਦਾਸ ਚਾਹੁੰਦਾ ਹੋਇਆ ਵੀ ਉਹਦੇ ਵਿੱਚ ਕਾਮਯਾਬ ਕਿਉਂ ਨਹੀਂ ਹੁੰਦਾ? ਨਹੀਂ ਬੇਟਾ, ਹੁਣ ਆਪਾਂ ਕਰਮਾਂ ਦੇ ਨੀਚੇ ਦੱਬੇ ਹੋਏ ਆ ਬੇਟਾ। ਹੁਣ ਜਿਹੋ ਜਿਹੇ ਪ੍ਰਭਾਵ ਲੈ ਕੇ ਬੱਚਾ ਸਕੂਲ ਵਿੱਚ ਜਾਂਦਾ ਹੈਗਾ, ਉਸੇ ਤਰ੍ਹਾਂ ਉਹਨੂੰ ਮਿਹਨਤ ਕਰਨੀ ਪਊਗੀ। ਜਿਹਦਾ ਘਰ ਦਾ ਪ੍ਰਭਾਵ ਚੰਗਾ ਹੈਗਾ ਉਹਨੇ ਤਾਂ 2 ਮਿੰਟਾਂ 'ਚ ਆਪਣਾ ਧਿਆਨ ਲਗਾ ਲੈਣਾ ਹੈ। ਜਿਹਦੇ ਘਰ ਵਿੱਚ ਮੁਸੀਬਤਾਂ ਹੈਗੀਆਂ, ਦੁੱਖ ਸੁੱਖ ਹੈਗਾ, ਉਹਨੂੰ ਧਿਆਨ ਵਿੱਚ ਥੋੜ੍ਹੀ ਜਿਹੀ ਦੇਰ ਲੱਗਦੀ ਹੈ ਬੇਟਾ। ਸੋ ਜੋ ਵੀ ਕਰਮ ਲੈ ਕੇ ਆਏ ਹੈ, ਆਪਾਂ ਇਹਨਾਂ ਚੀਜ਼ਾਂ ਦੇ ਬਾਵਜੂਦ ਭਜਨ ਸਿਮਰਨ ਕਰਨਾ। ਅਸੀਂ ਸੋਚਦੇ ਹਾਂ ਸਾਰਾ ਕੁਝ ਠੀਕ ਹੋ ਜਾਊਗਾ ਫੇਰ ਕਰਾਂਗੇ, ਫਿਰ ਤਾਂ ਲੋੜ ਹੀ ਨਹੀਂ ਗੀ। ਲੋੜ ਤਾਂ ਹੋਣਾ ਹੈ ਨਾ ਜੀ। ਬਿਮਾਰ ਆਦਮੀ ਡਾਕਟਰ ਕੋਲੇ ਜਾਂਦਾ, ਕੋਈ ਚੰਗਾ ਭਲਾ ਤਾਂ ਨਹੀਂ ਜਾਂਦਾ। ਸੋ ਇਸ ਕਰਕੇ ਆਪਾਂ ਇਹ ਨਹੀਂ ਦੇਖਣਾ ਕਿ ਕਿਸ ਦੌਰ ਵਿੱਚੋਂ ਗੁਜ਼ਰ ਰਹੇ ਹਾਂ। ਤੁਸੀਂ ਕਹੋ ਕਿ ਮੈਂ ਜ਼ਿੰਮੇਵਾਰੀ ਚੁੱਕੀ ਹੈ, ਮੈਂ ਨਿਭਾਣੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ, ਮਾਲਿਕ ਆਪਣੀ ਨਿਭਾਊਗਾ। ਹੋਰ ਬਾਬਾ ਜੀ ਤੁਹਾਡੇ ਜਿੰਨੇ ਮਰਜ਼ੀ ਦਰਸ਼ਨ ਕਰ ਲਓ, ਸਬਰ ਜਿਹਾ ਨਹੀਂ ਆਉਂਦਾ। ਹਰ ਟਾਈਮ ਪਿਆਸ ਜੀ ਲੱਗੀ ਰਹਿੰਦੀ ਦਰਸ਼ਨ ਦੀ। ਇਹ ਤਾਂ ਚੰਗੀ ਗੱਲ ਹੈ ਬੇਟਾ, ਮਗਰ ਆਪਾਂ ਬਾਹਰਲੇ ਦਰਸ਼ਨ ਤਾਂ ਥੋੜ੍ਹੇ ਜਿਹੇ ਦੇਰ ਵਾਸਤੇ ਹੋਣਗੇ। ਜੇ ਆਪਾਂ ਉਸ ਭਾਵਨਾ ਨੂੰ ਆਪਾਂ ਇਕਾਗਰ ਕਰਕੇ ਇੱਥੇ ਅੰਦਰੋਂ ਦਰਸ਼ਨ ਕਰਾਂਗੇ, ਉਹ ਤਾਂ ਕਦੇ ਫਿਰ ਵਿਛੋੜਾ ਨਹੀਂ ਨਾ ਹੋਣਾ। ਫਿਰ ਸਰਬਤ ਦਾ ਭਲਾ ਕਰਿਓ ਬਾਬਾ ਜੀ, ਸਾਰਿਆਂ ਤੇ ਦਇਆ ਮਿਹਰ ਕਰਿਓ। ਰਾਧਾ ਸੁਣੋ। ਬਾਬਾ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ ਥੈਂਕ ਯੂ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਤੇ ਮੇਰਾ ਪਹਿਲਾ ਕੁਐਸਚਨ ਹੈ ਕਿ 3 ਸਾਲ ਪਹਿਲਾਂ ਨਾ ਮੇਰੇ ਦਾਦੀ ਮਾਂ ਦੀ ਡੈਥ ਹੋ ਗਈ ਦੀਵਾਲੀ ਵਾਲੇ ਦਿਨ, ਤੇ ਸਾਡੇ ਜਿਹੜੇ ਰਿਲੇਟਿਵਸ ਹੈ ਉਹ ਸਾਨੂੰ ਕਹਿੰਦੇ ਕਿ ਤੁਸੀਂ ਹੁਣ ਦੀਵਾਲੀ ਨਹੀਂ ਸੈਲੀਬ੍ਰੇਟ ਕਰ ਸਕਦੇ। ਇਹ ਠੀਕ ਹੈ? ਬੇਟਾ ਜਿਹਨੇ ਜਾਣਾ ਉਹ ਤਾਂ ਚਲੇ ਗਿਆ ਬੇਟਾ। ਦੁਨੀਆ ਨੇ ਨਾ ਆਪਣੇ ਆਪਣੇ ਰੀਤ ਰਿਵਾਜ ਬਣਾਏ ਹੋਏ ਹੈ, ਠੀਕ ਹੈ ਨਾ। ਹੁਣ ਜਿਸ ਸੁਸਾਇਟੀ ਵਿੱਚ ਆਪਾਂ ਰਹਿੰਦੇ ਬੇਟਾ, ਫਿਰ ਉਸ ਸੁਸਾਇਟੀ ਦੇ ਜਿਹੜੇ ਵੀ ਨੋਰਮਸ ਬਣੇ ਹੋਏ ਆ ਉਹਨਾਂ ਵਿੱਚ ਆਪਾਂ ਨੂੰ ਚੱਲਣਾ ਪੈਂਦਾ। ਮਗਰ ਜਿਹੜਾ ਚਲੇ ਗਿਆ ਉਹ ਤਾਂ ਚਲੇ ਗਿਆ। ਹੁਣ ਤੁਸੀਂ ਪਿੱਛੋਂ ਦੀਵਾਲੀ ਮਨਾਓ ਨਾ ਮਨਾਓ, ਉਹਨੂੰ ਤਾਂ ਕੋਈ ਪਤਾ ਨਹੀਂ। ਜਿਹਨੇ ਜਿਸਮ ਛੱਡਤਾ ਉਹ ਤਾਂ ਖਤਮ ਹੋ ਗਿਆ ਸਾਰਾ। ਸੋ ਇਹ ਰੀਤ ਰਿਵਾਜ ਹੈਗੇ ਆ, ਠੀਕ ਹੈ ਬੇਟਾ। ਹੁਣ ਆਪਾਂ ਕੀ ਕਰੀਏ, ਮਗਰ ਮੇਰੇ ਵੱਲੋਂ ਕੋਈ ਇਹੋ ਜਿਹੀ ਰੋਕ ਨਹੀਂ ਗਈ। ਥੈਂਕ ਯੂ। ਮੈਂ ਨਾਮਦਾਨ ਦੀ ਬਖਸ਼ਿਸ਼ ਜ਼ਰੂਰ ਕਰਨਾ। ਉਮਰ ਕਿੰਨੀ ਹੈ ਤੁਹਾਡੀ? 17 ਹੈ 17 17। ਅੱਛਾ, ਵੈਰੀ ਗੁੱਡ। ਰਾਧਾ ਸਵਾਮੀ ਬਾਬਾ ਜੀ। ਨਹੀਂ 17 ਨੂੰ ਤੁਸੀਂ ਸੇਵਾ ਚ ਆਣ ਦਿੰਦੇ ਹੋ ਵਿਦ ਦ ਪੇਰੈਂਟਸ? ਤੂੰ ਆਪਣੀ ਮੰਮਾ ਨਾਲ ਆਈ ਹੈ? ਅੱਛਾ। ਰਾਧਾ ਸਵਾਮੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਇਹ ਵਧੀਆ ਮੌਕਾ ਦਿੱਤਾ ਤੁਸੀਂ। ਬਾਬਾ ਜੀ ਇਹ ਮੌਕਾ ਮੈਂ ਨਹੀਂ ਦਿੱਤਾ, ਇਹ ਮੌਕਾ ਤਾਂ ਕੋਵਿਡ ਨੇ ਦਿੱਤਾ। ਤੁਸੀਂ ਉਹਦਾ ਸ਼ੁਕਰ ਕਰੋ। ਹੈ ਬਾਬਾ ਜੀ ਤੁਹਾਡਾ ਬਹੁਤ ਬਹੁਤ ਦੇਖੋ, ਸ਼ੁਕਰੀਆ। ਹਰੇਕ ਚੀਜ਼ ਦਾ ਫਾਇਦਾ ਵੀ ਹੁੰਦਾ, ਹਰੇਕ ਚੀਜ਼ ਦਾ ਨੁਕਸਾਨ ਵੀ ਹੁੰਦਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਚਰਨਾਂ ਨਾਲ ਲਗਾ ਕੇ ਰੱਖਿਆ ਜੀ। ਇੰਨੀ ਵਧੀਆ ਫੈਮਿਲੀ ਦਿੱਤੀ ਜੀ। ਸਾਰੀ ਸੰਗਤ ਉੱਪਰ ਤੇ ਮੇਰੀ ਫੈਮਿਲੀ ਉੱਪਰ ਦਇਆ ਮਿਹਰ ਬਣਾਈ ਰੱਖਣਾ ਬਾਬਾ ਜੀ। ਬੇਟਾ ਕਦਰ ਕਰੀਏ ਆਪਾਂ। ਦੇਖੋ ਹਰੇਕ ਚੀਜ਼ ਦਾ ਨਾ ਇੱਕ ਜ਼ਰੀਆ ਹੁੰਦਾ ਹੈ। ਮਾਲਿਕ ਨੇ ਆਪਣੇ ਉੱਤੇ ਇੰਨੀ ਬਖਸ਼ਿਸ਼ ਕੀਤੀ ਹੈ ਤੇ ਸਾਡਾ ਵੀ ਫਰਜ਼ ਬਣਦਾ ਬੇਟਾ। ਸੋ ਇਸ ਕਰਕੇ ਜੇ ਮਾਲਿਕ ਨੇ ਇਹੋ ਜਿਹੀ ਚੰਗੀ ਅਵਸਥਾ ਦਿੱਤੀ ਹੈ, ਆਪਾਂ ਵੀ ਫਿਰ ਦੂਜਿਆਂ ਦੀ ਸਹਾਰਾ ਬਣੀਏ, ਆਪਾਂ ਵੀ ਉਹਨਾਂ ਦਾ ਦੁੱਖ ਸੁੱਖ ਵੰਡੀਏ ਬੇਟਾ। ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਦੇਣਾ ਜੀ।
ਬਾਬਾ ਜੀ ਜਦੋਂ ਮੈਂ ਸੇਵਾ ਤੇ ਆਉਣਾ ਜੀ, ਮੇਰਾ 3 ਸਾਲ ਦਾ ਬੇਟਾ ਜੀ, ਉਹ ਤੁਹਾਡਾ ਸਰੂਪ ਦੇਖ ਕੇ ਕਹਿੰਦਾ ਬਾਬਾ ਜੀ ਕੋਲ ਜਾਣਾ, ਉਹਨੂੰ ਵੀ ਆਪਣੇ ਚਰਨਾਂ ਨਾਲ ਲਗਾਇਓ ਜੀ। ਬੇਟਾ ਤੁਸੀਂ ਚੰਗਾ ਉਦਾਹਰਨ ਬਣੋਗੇ ਤਾਂ ਆਪਣੇ ਆਪ ਉਹਦੇ ਵਿੱਚ ਵੀ ਉਹੋ ਜਿਹੇ ਸੰਸਕਾਰ ਪੈਦਾ ਹੋਣਗੇ ਬੇਟਾ। ਠੀਕ ਹੈ ਬਾਬਾ ਜੀ, ਰਾਧਾ ਸਵਾਮੀ। ਰਾਧਾ ਸਵਾਮੀ ਬਾਬਾ ਜੀ। ਬਾਬਾ ਜੀ ਜਿਹੜੀ ਸੰਗਤ ਸੇਵਾ ਕਰ ਰਹੀ ਆ ਉਹ ਡੇਰੇ ਦੇ ਵਿੱਚ ਖਿੜੇ ਮੱਥੇ ਆ, ਜਿਹੜੀ ਬਾਹਰ ਸੰਗਤ ਆ ਉਹ ਤਰਸ ਰਹੀ ਆ। ਸੱਚੇ ਪਾਤਸ਼ਾਹ ਉਹਨਾਂ ਤੇ ਵੀ ਦਇਆ ਕਰੋ, ਉਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ। ਬੇਟਾ ਮੈਂ 90 'ਚ ਜਦੋਂ ਇੱਥੇ ਆਇਆ ਸੀ ਨਾ ਤਾਂ ਮੈਂ ਮਨ ਵਿੱਚ ਇੱਕ ਸੋਚ ਰੱਖੀ ਸੀ ਕਿ ਮੈਂ ਕਦੇ ਵੀ ਮੀਡੀਆ ਵਿੱਚ ਨਹੀਂ ਜਾਣਾ ਮੈਂ, ਠੀਕ ਹੈ। ਹੁਣ ਕਿਉਂਕਿ ਸੰਗਤ ਆ ਨਹੀਂ ਸਕਦੀ ਉਹਨਾਂ ਕਰਕੇ ਮੈਨੂੰ ਵੀ ਆਪਣਾ ਵਾਅਦਾ ਤੋੜਨਾ ਪੈ ਗਿਆ। ਸੱਚੇ ਪਾਤਸ਼ਾਹ ਤੁਸੀਂ ਰੱਬ ਹੋ, ਇਹ ਕਰੋਨਾ ਜਿਹੜਾ ਤੁਹਾਡੇ ਤੁਸੀਂ ਦੂਰ ਕਰ ਸਕਦੇ ਇਹ ਹੋ। ਕਰੋਨਾ ਨਹੀਂਗਾ, ਇਹ ਕਰੁਣਾ ਹੈ, ਠੀਕ ਹੈ ਨਾ। ਸੋ ਇਸ ਕਰਕੇ ਇਹ ਜਿਹੜਾ ਬੋਝ ਹੈ ਇਨਸਾਨ ਨੇ ਖੁਦ ਆਪਣੇ ਉੱਤੇ ਪਾਇਆ। ਆਪਾਂ ਜਿਹੜੀ ਤਬਾਹੀ ਕਰ ਰਹੇ ਹਾਂ ਨਾ, ਭਾਵੇਂ ਆਪਣੇ ਖੇਤਾਂ ਦੀ ਹੈ ਤਾਂ ਭਾਵੇਂ ਇਨਵਾਇਰਨਮੈਂਟ ਦੀ ਹੈ, ਸਾਰਾ ਕੁਝ ਹੈ। ਇਹ ਬਿਮਾਰੀ ਆਪਾਂ, ਜਿਵੇਂ ਆਪਾਂ ਕਹਿੰਦੇ ਆ ਨਾ ਆਪ ਬੈਲ ਮੁਝੇ ਮਾਰ, ਇਹ ਬਿਮਾਰੀਆਂ ਅਸੀਂ ਬੁਲਾਉਂਦੇ ਹਾਂ ਬੇਟਾ। ਜਿੰਨਾ ਚਿਰ ਇਹ ਤਾਂ ਮਾਲਿਕ ਨੇ ਸਾਨੂੰ ਥੋੜ੍ਹਾ ਜਿਹਾ ਇਹਦਾ ਉਦਾਹਰਨ ਜਿਹਾ ਦਿੱਤਾ ਹੈਗਾ ਕਿ ਭਾਈ ਬਚਾ ਲਓ ਆਪਣੇ ਆਪ ਨੂੰ। ਸੋ ਇਹ ਨਹੀਂ ਕਿ ਕਹਿਰ ਕਿਸੇ ਹੋਰ ਨੇ ਸਾਡੇ ਉੱਤੇ ਪਾਤਾ, ਇਨਸਾਨ ਨੇ ਖੁਦ ਬਣਾਇਆ ਹੈਗਾ। ਜਿੰਨਾ ਚਿਰ ਆਪਾਂ ਆਪਣਾ ਰਹਿਣ ਸਹਿਣ ਸਹੀ ਨਹੀਂ ਕਰਾਂਗੇ, ਆਪਣੇ ਇੱਕ ਦੂਜੇ ਦਾ ਸਾਥ ਨਹੀਂ ਨਿਭਾਵਾਂਗੇ। ਹੁਣ ਸਾਰੇ ਆਦਮੀ ਸੋਚਦੇ ਆ ਕਿ ਮੇਰਾ ਠੀਕ ਹੋਵੇ ਭਾਵੇਂ ਦੂਜਿਆਂ ਦੇ ਘਰ ਜਲ ਜੇ, ਕੀ ਫਰਕ ਪੈਂਦਾ ਹੈਗਾ। ਸੋ ਤਬਾਹੀ ਤਾਂ ਹੁਣ ਆਪਾਂ ਭੁੱਲ ਜਾਂਦੇ ਹਾਂ, ਜੇ ਉਹਦੇ ਘਰ 'ਚ ਅੱਗ ਲੱਗੀ ਤਾਂ ਉਸ ਤੋਂ ਅੱਗੇ ਮੇਰੇ 'ਚ ਲੱਗੂਗੀ। ਜੇ ਮੈਂ ਉਹਦਾ ਸਾਥ ਦੇਵਾਂਗਾ ਤਾਂ ਹੀ ਮੈਂ ਆਪਣਾ ਘਰ ਬਚਾਊਂਗਾ। ਸੱਚੇ ਪਾਤਸ਼ਾਹ ਹੀ ਸਾਡੇ ਪੂਰੇ ਗੁਰੂ, 5 ਸ਼ਬਦ ਦਾ ਗੁਰੂ ਸਾਨੂੰ ਮਿਲਿਆ। ਬਾਹਰ ਕਿਸੇ ਕੋਲ 2 ਸ਼ਬਦ ਆ, ਕਿਸੇ ਕੋਲ 3 ਆ, ਉਹਨਾਂ ਦੇ ਮਗਰ ਬਹੁਤ ਸੰਗਤ ਹੈ ਲੱਗੀ ਆ। ਉਹਨਾਂ ਦੇ ਵੀ ਸੱਚੇ ਪਾਤਸ਼ਾਹ ਦਇਆ ਕਰੋ, ਉਹਨਾਂ ਨੂੰ ਵੀ ਆਪਣੇ ਚਰਨਾਂ ਨਹੀਂ, ਮੈਨੂੰ ਆ ਇੰਨੀ ਸੰਗਤ ਸੰਭਾਲਣਾ ਮੈਂ ਬਹੁਤ ਮੈਂ ਤਾਂ ਕਹਿੰਦਾ ਚੰਗਾ ਹੈਗਾ ਕਿ ਜਿਹੜੀ ਥੋੜੀ ਬਹੁਤੀ ਮੇਰੀ ਵੀ ਲੈ ਜਾਇਆ ਕਰਨ। ਨਹੀਂ ਬੇਟਾ ਦੇਖੋ, ਜੋ ਵੀ ਕਦਮ ਚੁੱਕਦਾ ਹੈ ਉਹ ਸੋਚ ਸਮਝ ਕੇ ਚੁੱਕਦਾ ਹੈ। ਜੇ ਤੁਸੀਂ ਸਮਝਦੇ ਹੋ ਕਿ ਤੁਹਾਡਾ ਰਸਤਾ ਸਹੀ ਹੈ, ਉਹ ਤੁਹਾਡੀ ਸੋਚ ਦੀ ਕਦਰ ਕਰਨ, ਤਾਂ ਤੁਹਾਡੇ ਉੱਤੇ ਜ਼ਿੰਮੇਵਾਰੀ ਹੈ ਤੁਸੀਂ ਉਹਨਾਂ ਦੀ ਸੋਚ ਦੀ ਕਦਰ ਕਰੋ ਬੇਟਾ। ਇੱਥੇ ਸਹੀ ਗਲਤ ਨਹੀਂਗਾ ਕੁਛ। ਇਸ ਕਰਕੇ ਆਪਾਂ ਨਹੀਂ ਕਿਸੇ ਉੱਤੇ ਉਂਗਲੀ ਚੱਕਣੀ ਆ ਇਹ ਕਹਿਣਾ ਕਿ ਜੀ ਸਾਡਾ ਚੰਗਾ ਹੈਗਾ ਤਾਂ ਤੁਹਾਡਾ ਮਾੜਾ ਹੈਗਾ। ਸਾਰੇ ਹੀ ਚੰਗੇ ਆ ਬੇਟਾ। ਸੱਚੇ ਪਾਤਸ਼ਾਹ ਰੂਹਾਂ ਬਚ ਜਾਣਗੀਆਂ। ਨਹੀਂ ਸੱਚੇ ਬੇਟਾ, ਮਕਸਦ ਸਾਰਿਆਂ ਦਾ ਹੈ ਕਿ ਮਾਲਕ ਦੇ ਨਾਲ ਮਿਲਾਉਣ ਵਾਸਤੇ। ਹੈ ਕੋਈ ਇਹੋ ਜਿਹਾ ਬਾਬਾ ਜਿਹੜਾ ਕਹਿੰਦਾ ਹੈ ਕਿ ਮਾਲਕ ਤੋਂ ਦੂਰ ਕਰਨਾ ਮੈਂ? ਸੱਚੇ ਪਾਤਸ਼ਾਹ ਦੁੱਖ 'ਚ ਆ ਸੁੱਖ 'ਚ ਆ, ਤੁਸੀਂ ਸਾਡੇ ਸਹਾਰਾ ਹੋ, ਹੋਰ ਕੋਈ ਨਹੀਂ ਆ। ਸੱਚੇ ਪਾਤਸ਼ਾਹ ਸਾਰਿਆਂ ਨੂੰ ਆਪਣੇ ਚੰਗੇ ਲੱਗਦੇ ਆ। ਹਾਂ, ਆਪਣੇ ਮਾਂ-ਬਾਪ ਚੰਗੇ ਲੱਗਦੇ ਆ, ਆਪਣੇ ਬੱਚੇ ਚੰਗੇ ਲੱਗਦੇ ਆ। ਸੋ ਇਸ ਕਰਕੇ ਜੇ ਉਹਨਾਂ ਦੀ ਨਜ਼ਰ 'ਚ ਦੇਖਾਂਗੇ ਉਹਨਾਂ ਨੂੰ ਆਪਣਾ ਚੰਗਾ ਲੱਗਦਾ ਬੇਟਾ। ਸੋ ਆਪਾਂ ਨਹੀਂ ਇਹ ਸੋਚਣਾ ਕਦੇ। ਸਾਰੀ ਦਇਆ ਸੰਗਤ ਤੇ ਬਣਾਈ ਰੱਖਿਓ, ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਰੱਖਿਓ। ਸੱਚੇ ਪਾਤਸ਼ਾਹ ਉਹ ਕਦਰ ਤਾਂ ਕਰੋ, ਮਾਲਿਕ ਨੇ ਤਾਂ ਬਥੇਰੀ ਖੁਸ਼ੀਆਂ ਬਖਸ਼ੀਆਂ, ਆਪਾਂ ਨਹੀਂ ਕਦਰ ਕਰਦੇ। ਜੇ ਕਦਰ ਕਰਾਂਗੇ ਤਾਂ ਕਾਹਦੇ ਵਾਸਤੇ ਵਿਛੋੜਾ ਹੋਊਗਾ? ਵਿਛੋੜਾ ਬੇਟਾ ਆਪਾਂ ਦਿੱਤਾ ਵਿਆ, ਮਾਲਿਕ ਨੇ ਨਹੀਂ ਦਿੱਤਾ। ਕਦਰ ਕਰੋ। ਕਦੇ ਆਪਾਂ ਕਿਸੇ ਦਾ ਬੁਰਾ ਨਹੀਂ ਸੋਚਣਾ, ਕਦੇ ਆਪਾਂ ਕਿਸੇ ਉੱਤੇ ਉਂਗਲੀ ਨਹੀਂ ਉਠਾਣੀ। ਸਗੋਂ ਜੇ ਕੋਈ ਪਰਮਾਰਥ ਦੇ ਨਾਲ ਲੱਗਿਆ ਹੈ, ਭਾਵੇਂ ਜਿਹਦੇ ਨਾਲ ਮਰਜ਼ੀ ਲੱਗਿਆ ਹੋਵੇ, ਕੋਈ ਫਰਕ ਨਹੀਂ ਪੈਂਦਾ, ਲੱਗਿਆ ਤਾਂ ਹੈ ਨਾ, ਬਸ ਉਹਦੀ ਮਦਦ ਕਰੋ। ਕਹੋ ਬਹੁਤ ਚੰਗਾ ਹੈ, ਤੂੰ ਜਾਇਆ ਕਰ ਆਪਣੇ ਸਤਸੰਗ, ਮਾਲਿਕ ਦਾ ਨਾਮ ਜਪਿਆ ਕਰ। ਸੱਚੇ ਪਾਤਸ਼ਾਹ ਆਪਣੀ ਦਇਆ ਕਿਰਪਾ ਬਣਾਈ ਰੱਖਿਓ। ਸੱਚੇ ਪਾਤਸ਼ਾਹ ਬਲ ਬਖਸ਼ਿਓ। ਸੱਚੇ ਪਾਤਸ਼ਾਹ ਹਿੰਮਤ ਦਿਓ ਸੇਵਾ ਕਰਨ ਦਾ। ਆਪਣੀ ਸੰਗਤ ਜੇ ਵੱਧ ਗਈ ਨਾ ਤਾਂ ਤੁਸੀਂ ਕਹਿੰਦੇ ਹੋ ਜੀ ਮਿਲਦੇ ਨਹੀਂ ਗੇ, ਤਾਂ ਫਿਰ ਤੁਹਾਡਾ ਮਿਲਣਾ ਹੋਰ ਔਖਾ ਹੋ ਜਾਊਗਾ। ਜਿੰਨੀ ਘੱਟ ਰਹੂਗੀ ਉਨੇ ਸੁਖੀ ਰਹੋਗੇ ਤੁਸੀਂ, ਨਹੀਂ ਉਹਨਾਂ ਛੇਤੀ ਮਿਲਣਾ ਹੋਊਗਾ। ਜੇ ਜ਼ਿਆਦਾ ਵੱਧ ਗਈ ਤਾਂ ਫਿਰ ਉਹਨਾਂ ਵੀ ਔਖਾ ਹੋ ਜਾਊਗਾ। ਸੋ ਇਸ ਕਰਕੇ ਜੇ ਤੁਸੀਂ ਮਿਲਣਾ ਹੈ ਨਾ ਬਾਰ-ਬਾਰ, ਤਾਂ ਜਿਹੜੇ ਵੀ ਨਵੇਂ ਆਉਂਦੇ ਨਾ ਭਜਾ ਦਿਆ ਕਰੋ ਤੁਸੀਂ ਉਹਨਾਂ ਨੂੰ। ਰਾਸਮ ਬਾਬਾ ਜੀ, ਬਾਬਾ ਜੀ ਜਿੱਦਾਂ ਦੇਖਿਆ ਜਾਵੇ ਅੱਜ ਕੱਲ੍ਹ ਅਸੀਂ ਸਾਰੇ ਫ਼ੋਨ ਦੇ ਬਹੁਤ ਅਡਿਕਟਡ ਆ, ਹੈ ਨਾ। ਬਹੁਤ ਜ਼ਿਆਦਾ ਹੀ ਮਤਲਬ ਫ਼ੋਨ ਨੂੰ ਯੂਜ਼ ਕਰਦੇ ਹਾਂ। ਮਤਲਬ ਮੈਂ ਸ਼ਾਇਦ ਜ਼ਿਆਦਾ ਹੀ ਹਾਂ, ਕਿਉਂਕਿ ਮੈਂ ਬਹੁਤ ਫ਼ੋਨ ਨੂੰ ਲੱਗਦੀ ਹਾਂ। ਅਤੇ ਮੈਂ ਜਦੋਂ ਕਈ ਵਾਰ ਬਹੁਤ ਮੂਵੀਜ਼ ਦੇਖ ਲਾਂ, ਜਿੱਦਾਂ ਰਾਤ ਦੇ ਟਾਈਮ ਮੈਂ ਮੂਵੀ ਦੇਖ ਕੇ ਉਸ ਟਾਈਮ ਮੈਂ ਫ਼ੋਨ ਛੱਡ ਵੀ ਦੇਵਾਂ ਨਾ, ਉਸ ਟਾਈਮ ਜੋ ਅੰਦਰ ਥਿੰਕਿੰਗ ਆਉਂਦੀ ਹੈ ਉਹ ਇਹੀ ਹੈ ਕਿ ਸ਼ਾਇਦ ਅਸੀਂ ਮਰਨਾ ਹੀ ਹੈ, ਐਟ ਦ ਐਂਡ ਅਸੀਂ ਮਰਨਾ ਹੀ ਹੈ।
ਸਾਰਾ ਕੁਝ ਜੋ ਹੋ ਗਿਆ ਫਿਰ ਤੇ ਐਟ ਦੇ ਐਂਡ ਅਸੀਂ ਮਰਨਾ ਹੀ ਹੈ। ਫਿਰ ਬਾਅਦ 'ਚ ਉਹ ਚੀਜ਼ ਉਸ ਟਾਈਮ ਫੀਲਿੰਗ ਆਉਂਦੀ ਹੈ ਕਿ ਅਸੀਂ ਕੁਛ ਨਹੀਂ ਕੀਤਾ ਬਾਬਾ ਜੀ, ਕੁਛ ਵੀ ਨਹੀਂ, ਮਤਲਬ ਦੁਨਿਆਵੀ ਚੀਜ਼ਾਂ 'ਚ ਫਸੇ ਰਹੇ ਹਾਂ ਅਸੀਂ। ਬੇਟਾ ਦੁਨੀਆ ਵਿੱਚ ਜੇ ਚੰਗੇ ਪ੍ਰਭਾਵ ਮਨ ਦੇ ਉੱਤੇ ਪੈਣਗੇ ਤਾਂ ਚੰਗਾ ਹੋਊਗਾ, ਜੇ ਮੰਦੇ ਪ੍ਰਭਾਵ ਪੈਣਗੇ ਤਾਂ ਮੰਦਾ ਹੀ ਹੋਊਗਾ। ਸੋ ਇਸ ਕਰਕੇ ਜੇ ਆਪਾਂ ਆਪਣੀ ਸੋਚ ਨੂੰ ਸਹੀ ਰਸਤੇ ਦੇ ਉੱਤੇ ਰੱਖਾਂਗੇ, ਸਹੀ ਕਰਾਂਗੇ। ਦੇਖੋ ਮੈਂ ਨਹੀਂ ਕਹਿੰਦਾ ਕਿ ਸੈੱਲਫੋਨ ਜਾਂ ਕੰਪਿਊਟਰ ਜਾਂ ਇਹ ਲੈਪਟਾਪ ਇਹ ਇਸਤੇਮਾਲ ਨਾ ਕਰੋ, ਕਰੋ, ਮਗਰ ਉਹਨਾਂ ਦੇ ਤੁਸੀਂ ਗੁਲਾਮ ਨਾ ਬਣ ਜਾਓ। ਉਹ ਤੁਹਾਡੀ ਯੂਜ਼ ਵਾਸਤੇ ਹੈ, ਤੁਹਾਡੇ ਇਸਤੇਮਾਲ ਵਾਸਤੇ ਹੈ, ਕਿ ਨਾ ਕਿ ਤੁਸੀਂ ਉਹਨਾਂ ਦੇ ਮੁਹਤਾਜ ਹੋ ਜਾਓ। ਹੁਣ ਜੇ 24 ਘੰਟੇ ਆਪਾਂ ਉਹਨਾਂ ਚੀਜ਼ਾਂ 'ਚ ਹੀ ਫਸੇ ਰਵਾਂਗੇ ਕਿ ਆਹ ਕਰ ਲਿਆ, ਉਹਨੇ ਕੀ ਕਿਹਾ, ਆਹ ਕੀ ਹੋ ਗਿਆ, ਤਾਂ ਬੇਟਾ ਫਿਰ ਸਾਡੀ ਜ਼ਿੰਦਗੀ ਤਾਂ ਖਤਮ ਹੋ ਗਈ ਨਾ। ਪਹਿਲਾਂ ਜ਼ਮਾਨੇ ਵਿੱਚ ਜਦੋਂ ਇਹ ਨਹੀਂ ਹੁੰਦੇ ਸੀ ਉਦੋਂ ਵੀ ਤਾਂ ਜ਼ਿੰਦਗੀ ਚੱਲਦੀ ਸੀਗੀ ਔਰ ਅੱਗੇ ਵੀ ਚੱਲੂਗੀ। ਸੋ ਇਸ ਕਰਕੇ ਇਸਤੇਮਾਲ ਵਾਸਤੇ ਠੀਕ ਹੈਗਾ, ਮਗਰ ਜੇ ਇਹਨਾਂ ਦੇ ਮੁਹਤਾਜ ਹੋ ਕੇ ਰਹਿ ਜਾਓਗੇ, ਆਦਤ ਇੰਨੀ ਪੈ ਜਾਊਗੀ ਕਿ ਉਹਨਾਂ ਤੋਂ ਬਗੈਰ ਸਾਡਾ ਸਰਦਾ ਨਹੀਂਗਾ, ਤਾਂ ਫਿਰ ਬੇਟਾ ਤੁਸੀਂ ਸਾਰਾ ਕੁਝ ਹੀ ਉਹਨਾਂ ਦੇ ਸਪੁਰਦ ਕਰਤਾ, ਫਿਰ ਤੁਹਾਡਾ ਕੀ ਵਜੂਦ ਰਹਿ ਗਿਆ। ਹਾਂਜੀ ਬਾਬਾ ਜੀ, ਇਹੀ ਚੀਜ਼ ਮਤਲਬ ਧਿਆਨ 'ਚ ਇਹੀ ਆਉਂਦਾ ਹੈ ਉਸ ਟਾਈਮ। ਫਿਰ ਇਹੀ ਫੀਲਿੰਗ ਹੁੰਦੀ ਹੈ ਕਿ ਅਸੀਂ ਕੁਛ ਨਹੀਂ ਕੀਤਾ ਹੋਇਆ ਲਾਈਫ 'ਚ, ਮਤਲਬ ਜੇ ਐਟ ਦੀ ਐਂਡ ਉਸ ਟਾਈਮ ਹੀ ਜੇ ਮੌਤ ਆ ਜਾਵੇ ਤੇ ਫਿਰ ਸਾਡਾ ਕੀ ਬਣੇਗਾ। ਫਿਰ ਬਣੂਗਾ ਕੀ, ਸੈੱਲਫੋਨ ਆ ਕੇ ਬਣੇਗੀ ਤੂੰ ਜਹਾਂ ਆਸਾ ਤਹਾਂ ਵਾਸਾ। ਹਾਂਜੀ ਹਾਂਜੀ ਜਿਹਦੇ ਨਾਲ ਸਾਰੀ ਉਮਰ ਜੁੜੀ ਵੀ ਹੈ, ਫਿਰ ਕਿਸੇ ਦੇ ਹੱਥ ਵਿੱਚ ਸੈੱਲਫੋਨ ਹੋਏਗੀ ਤੂੰ। ਹਾਂਜੀ ਬਾਬਾ ਜੀ, ਇਹੀ ਹੈ, ਮੈਨੂੰ ਬਹੁਤ ਟੈਨਸ਼ਨ ਰਹਿੰਦੀ ਉਸ ਟਾਈਮ। ਮੈਂ ਮੰਮੀ ਨੂੰ ਪੁੱਛਦੀ ਹੁੰਦੀ ਹਾਂ, ਮੰਮੀ ਕਿ ਮੈਂ ਕੀ ਕਰਾਂ, ਮਤਲਬ ਮੈਨੂੰ ਨੀਂਦ ਨਹੀਂ ਆ ਰਹੀ ਉਸ ਟਾਈਮ, ਇੰਨਾ ਜ਼ਿਆਦਾ ਮਤਲਬ ਫਰਸਟ੍ਰੇਟ ਬੰਦਾ, ਮਤਲਬ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ। ਨੀਂਦ ਆਊਗੀ ਜੇ ਮਨ ਸ਼ਾਂਤ ਹੋਊਗਾ। ਅਸੀਂ ਤਾਂ ਮਨ ਨੂੰ ਉਤਾਵਲਾਪਨ 'ਚ ਲਿਆਉਂਦੇ ਆ ਜੀ, ਪਿਕਚਰ ਦੇਖ ਲਈ ਜੀ, ਖਬਰ ਪੜ੍ਹ ਲਈ ਜੀ, ਆਹ ਪੜ੍ਹ ਲਈ ਜੀ, ਉਹ ਪੜ੍ਹ ਲਈ। ਤੁਸੀਂ ਤਾਂ ਜੇ ਮਨ ਨੂੰ ਚਾਲੂ ਰੱਖੋਗੇ ਤਾਂ ਨੀਂਦ ਕਿੱਥੋਂ ਆਊਗੀ। ਹਾਂਜੀ ਮਨ ਨੂੰ ਸ਼ਾਂਤ ਕਰਾਂਗੇ ਤਾਂ ਨੀਂਦ ਆਊਗੀ। ਹਾਂਜੀ ਬਾਬਾ ਜੀ, ਜਦੋਂ ਇੱਥੇ ਵੀ ਸੈੱਲਫੋਨ ਲੈ ਆਈ ਹੈ? ਨਹੀਂ ਹੈ ਨਹੀਂ ਜੇ ਇੱਥੇ ਰਹਿ ਸਕਦੀਆਂ ਤਾਂ ਫਿਰ ਘਰੇ ਕਿਉਂ ਨਹੀਂ ਰਹਿ ਸਕਦੀ? ਹਾਂਜੀ ਇਹੀ ਹੈ ਹੁਣ, ਮਤਲਬ ਇੱਥੇ ਵੀ ਸ਼ਾਮ ਨੂੰ ਨੀਂਦ ਨਹੀਂ ਆਉਂਦੀ? ਨਹੀਂ ਮਤਲਬ ਨੀਂਦ ਆ ਜਾਂਦੀ ਹੈ ਵੈਸੇ ਤਾਂ। ਆ ਜਾਂਦੀ ਹੈ ਨਾ। ਹਾਂਜੀ ਹਾਂ ਤਾਂ ਫਿਰ ਕਿਉਂਕਿ ਸੇਵਾ ਕਰਦੀ ਹੈ, ਮਿਹਨਤ ਕਰਦੀ ਹੈ, ਧਿਆਨ ਉਸ ਪਾਸੇ ਨਹੀਂ ਜਾਂਦਾ। ਹਾਂਜੀ ਹਾਂ ਤਾਂ ਉਹੀ ਘਰੇ ਜਾ ਕੇ ਕਰਿਆ ਕਰੋ ਬੇਟਾ। ਹਾਂਜੀ ਬਾਬਾ ਜੀ, ਬਸ ਧਿਆਨ ਲਵਾਇਆ ਕਰੋ ਬਾਬਾ ਜੀ, ਮੇਰੇ ਤੋਂ ਸੱਚੀ ਧਿਆਨ ਸਾਰਾ ਕੁਝ ਬਾਬਾ ਕਰੂਗਾ, ਆਪਾਂ ਕੀ ਕਰਾਂਗੇ? ਹਾਂਜੀ ਸਾਡਾ ਵੀ ਤਾਂ ਕੋਈ ਫਰਜ਼ ਬਣਦਾ ਹੈ। ਹਾਂਜੀ ਹਾਂਜੀ ਤਾਂ ਬੇਟਾ ਜਿੰਨਾ ਚਿਰ ਆਪਾਂ ਮਿਹਨਤ ਨਹੀਂ ਕਰਾਂਗੇ ਉਹ ਸਹਾਰਾ ਬਣ ਸਕਦਾ ਹੈ, ਮਦਦ ਕਰ ਸਕਦਾ ਹੈ, ਮਗਰ ਕਦਮ ਤਾਂ ਆਪਾਂ ਚੁੱਕਣੇ ਆ। ਹਾਂਜੀ ਐਂਡ ਬਾਬਾ ਜੀ, ਜਦੋਂ ਮਤਲਬ ਅਸੀਂ ਜੇ ਦੁਨਿਆਵੀ ਚੀਜ਼ਾਂ ਚਾਹੀਏ ਤੇ ਇਸ ਟਾਈਮ ਜੇ ਮੈਂ ਦੇਖੀਆਂ ਤਾਂ ਮੈਨੂੰ ਇੱਦਾਂ ਲੱਗਦਾ ਸ਼ਾਇਦ ਮੈਂ ਕੁਛ ਵੀ ਨਹੀਂ ਕੀਤਾ ਹੋਇਆ, ਮਤਲਬ ਕੁਛ ਵੀ ਨਹੀਂ। ਜਿੱਦਾਂ ਕਰੀਏ। ਹਾਂਜੀ ਇਹ ਸੋਚ ਤੇ ਕਰਨਾ ਨਾ ਸੀਮਤ ਰੱਖੋ, ਫਿਰ ਜੇ ਸੋਚਦੇ ਹੋ ਤਾਂ ਕਦਮ ਵੀ ਚੁੱਕੋ। ਹਾਂਜੀ ਮਤਲਬ ਸਕਸੈਸ ਜਿੰਨੀ ਚਾਹਨੀ ਆ ਮੈਂ ਉਨੀ ਮਿਲੀ ਹੀ ਨਹੀਂ ਹੋਈ। ਇਹ ਗੱਦੀ ਤੇ ਬਹਿ ਕੇ ਤਾਂ ਨਹੀਂ ਸਕਸੈਸ ਮਿਲ ਜਾਣੀ। ਨਹੀਂ ਨਹੀਂ ਹਾਂ ਤਾਂ ਉੱਠ ਕੇ ਮਿਹਨਤ ਕਰਾਂਗੇ ਤਾਂ ਮਿਲੂਗੀ। ਹਾਂਜੀ ਹਾਂ ਤਾਂ ਫਿਰ ਬੇਟਾ ਕਰਨੀ ਵਿੱਚ ਲਗਾਓ ਆਪਣੇ ਆਪ ਨੂੰ। ਹਾਂਜੀ ਹਾਂਜੀ ਬਾਬਾ ਜੀ, ਨਾਮਦਾਨ ਦੀ ਬਖਸ਼ਿਸ਼ ਕਰਿਓ ਤੇ ਫੈਮਿਲੀ ਤੇ ਦਿਆ ਮੈਂ ਰੱਖਿਓ, ਸੰਗਤ ਤੇ ਵੀ। ਤੁਸੀਂ ਵੀ ਦਿਆ ਮੇਰ ਰੱਖਿਓ ਬਾਬੇ ਦੇ ਉੱਤੇ। ਹਾਂਜੀ ਹਾਂਜੀ ਰਾਧਾ ਕਹਿੰਦੀ ਹਾਂਜੀ। ਥੈਂਕ ਯੂ ਬਾਬਾ ਜੀ ਇਹ ਮੌਕਾ ਦੇਣ ਲਈ ਮੈਨੂੰ, ਤੇ ਮੇਰੇ ਤੇ ਇੰਨੀ ਦਿਆ ਮਿਹਰ ਕਰੋ ਬਾਬਾ ਜੀ। ਤੁਸੀਂ ਕਿਹਾ ਵੀ ਮੇਰੇ ਪਾਸਟ ਪ੍ਰੈਜ਼ੈਂਟ ਫਿਊਚਰ ਸਾਰੇ ਕਰਮ ਖਤਮ ਕਰ ਦਿਓ। ਤੇ ਬੇਟਾ ਕਰਮ ਕੋਈ ਖਤਮ ਕਰ ਨਹੀਂ ਸਕਦਾ, ਕਰਮੋ ਆਪੋ ਆਪਣੀ ਕੇ ਨੇੜੇ ਕੇ ਦੂਰ। ਬਾਂਹ ਫੜ ਕੇ ਤਾਂ ਲੈ ਕੇ ਜਾਓਗੇ ਨਾ। ਨਹੀਂ ਬੇਟਾ ਉਹ ਤਾਂ ਠੀਕ ਹੈਗਾ, ਮਗਰ ਇਸ ਝੂਠੀ ਤਸੱਲੀ ਵਿੱਚ ਨਾ ਰਹੋ ਕਿ ਜੀ ਸਾਡੇ ਕਿਸੇ ਨੇ ਕਰਮ ਖਤਮ ਕਰ ਦੇਣੀ ਹੈ, ਕਿ ਅਸੀਂ ਕਿਸੇ ਬਾਬੇ ਕੋਲੇ ਜਾ ਕੇ ਜਾਂ ਕਿਸੇ ਵਡੇਰੇ ਕੋਲੇ ਜਾ ਕੇ ਉਹ ਸਾਡੇ ਕਰਮ ਖਤਮ ਕਰ ਸਕਦਾ ਹੈ। ਕਰਮ ਨਹੀਂ ਕੋਈ ਖਤਮ ਕਰ ਸਕਦਾ। ਕਰਮਾਂ ਦਾ ਹਿਸਾਬ ਕਿਤਾਬ ਬੇਟਾ ਸਾਰਿਆਂ ਨੇ ਦੇਣਾ। ਆਪਾਂ ਜੇ ਭਜਨ ਸਿਮਰਨ ਕਰਾਂਗੇ ਉਹ ਇੱਕ ਜ਼ਰੀਆ ਹੈ ਜਿਹਦੇ ਜ਼ਰੀਏ ਉਹਦੀ ਸਾਡੇ ਉੱਤੇ ਬਖਸ਼ਿਸ਼ ਹੋਊਗੀ, ਸਾਡੇ ਅੰਦਰ ਇੰਨੀ ਤਾਕਤ ਜਾਗਰਿਤ ਹੋਊਗੀ ਕਿ ਆਪਾਂ ਇਹਨਾਂ ਸਭ ਚੀਜ਼ਾਂ ਦਾ ਸਾਹਮਣਾ ਕਰ ਸਕੀਏ। ਕਰਮਾਂ ਦੀ ਹਿਸਾਬ ਕਿਤਾਬ ਦੀ ਤਾਂ ਇੰਨੀ ਬਰੀਕੀ ਹੈ ਬੇਟਾ। ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ, ਜੇ ਹਵਾ ਦੇ ਨਾਲ ਇੱਕ ਤਿਨਕਾ ਦੂਜੇ ਖੇਤ ਵਿੱਚੋਂ ਤੁਹਾਡੇ ਖੇਤ ਵਿੱਚ ਆ ਜਾਂਦਾ ਨਾ, ਉਹਦਾ ਵੀ ਹਿਸਾਬ ਕਿਤਾਬ ਦੇਣਾ ਪੈਂਦਾ। ਹੁਣ ਆਪਾਂ ਤਾਂ ਕੁਝ ਨਹੀਂ ਕੀਤਾ, ਇਹ ਤਾਂ ਕੁਦਰਤ ਦਾ ਨਜ਼ਾਰਾ ਸੀਗਾ, ਮਗਰ ਉਹਦਾ ਵੀ ਹਿਸਾਬ ਕਿਤਾਬ ਦੇਣਾ ਪਊਗਾ। ਔਰ ਜਿਹੜੀ ਚੀਜ਼ ਆਪਾਂ ਸੋਚ ਸਮਝ ਕੇ ਕਰਦੇ ਹਾਂ ਫਿਰ ਉਹਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਬਣੂਗੀ ਨਾ। ਤੇ ਬਾਬਾ ਜੀ ਮੈਂ
ਬਹੁਤ ਚਲਾਕੀਆਂ ਕੀਤੀਆਂ ਤੇ ਡੇਰੇ ਆ ਕੇ ਵੀ ਮੈਂ ਜਿਵੇਂ ਹੁਣ ਤੁਹਾਡੇ ਦਰਸ਼ਨਾਂ ਲਈ ਪਿੱਛੇ ਪਿੱਛੇ ਭੱਜਦਾ ਸੀ, ਉਹਦੇ ਲਈ ਮਾਫੀ ਚਾਹੁੰਦਾ ਮੈਂ ਅੱਗੇ ਦੇਖੋ ਬੇਟਾ, ਜੋ ਵੀ ਆਪਾਂ ਪਿਛੋਕੜ ਹੈ ਆਪਣਾ, ਜੋ ਗਲਤੀਆਂ ਕੀਤੀਆਂ, ਇਨਸਾਨ ਭੁੱਲਣਹਾਰ ਹੈ ਬੇਟਾ, ਉਹਨਾਂ ਤੋਂ ਸਿੱਖੀਏ। ਜੇ ਸਿੱਖ ਕੇ ਆਪਾਂ ਸਹੀ ਰਸਤੇ ਦੇ ਉੱਤੇ ਪਵਾਂਗੇ, ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਤਾਂ ਜੇ ਮਾਫੀ ਮੰਗ ਕੇ ਦੁਹਰਾਉਂਦੇ ਰਵਾਂਗੇ, ਫਿਰ ਬੋਝ ਸਾਨੂੰ ਚੁੱਕਣਾ ਪਊਗਾ ਬੇਟਾ। ਥੈਂਕ ਯੂ ਬਾਬਾ ਜੀ, ਤੁਸੀਂ ਫੈਮਿਲੀ ਬਹੁਤ ਵਧੀਆ ਦਿੱਤੀ, ਆਪਣੇ ਚਰਨੀ ਲਾਈ ਰੱਖਿਆ ਮੈਨੂੰ ਵੀ ਤੇ ਸਾਰੇ। ਥੈਂਕ ਯੂ ਬਾਬਾ ਜੀ, ਮੈਂ ਬਹੁਤ ਖੁਸ਼ਕਿਸਮਤ ਹਾਂ, ਮੈਂ ਤੁਹਾਡੇ ਨਾਲ ਅੱਜ 2 ਲਫ਼ਜ਼ ਅਦਾ ਕਰਨ ਦਾ ਮੈਨੂੰ ਮੌਕਾ ਮਿਲਿਆ। ਬਾਬਾ ਜੀ, ਪਰਮਾਤਮਾ ਨੂੰ ਆਪਾਂ ਕਈ ਨਾਵਾਂ ਨਾਲ ਲੈਂਦੇ ਹਾਂ, ਕੋਈ ਵਾਹਿਗੁਰੂ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਕੁਝ ਹੋਰ ਕਹਿੰਦਾ। ਅਸਲ ਵਿੱਚ ਉਹ ਹੈ ਕੌਣ? ਬੇਟਾ, ਮਾਲਿਕ ਦਾ ਕੋਈ ਨਾਮ ਨਹੀਂ ਗਾ। ਇਹ ਜਿਹੜੇ ਅਲੱਗ-ਅਲੱਗ ਹੈ ਨਾ, ਇਹ ਮਹਾਂਪੁਰਖ ਜਦੋਂ ਸਾਡੇ ਦਰਮਿਆਨ ਆਏ, ਹੁਣ ਜੇ ਉਹ ਕਹਿ ਦੇਣ ਕਿ ਬਈ ਮਾਲਿਕ ਦੀ ਭਗਤੀ ਕਰੋ, ਸਾਡੇ ਖਿਆਲ ਵਿੱਚ ਤਾਂ ਆ ਹੀ ਨਹੀਂ ਸਕਦਾ ਕਿ ਮਾਲਿਕ ਕੀ ਚੀਜ਼ ਹੈਗੀ ਹੈ ਬੇਟਾ। ਇਸ ਕਰਕੇ ਉਹਨਾਂ ਨੇ ਕੀ ਕੀਤਾ ਕਿ ਜੋ ਵੀ ਉਹਨਾਂ ਨੇ ਜਦੋਂ ਭਗਤੀ ਕੀਤੀ, ਮਾਲਿਕ ਦੇ ਗੁਣ ਆਪਣੇ ਅੰਦਰ ਮਹਿਸੂਸ ਕੀਤੇ, ਤਾਂ ਉਹਨਾਂ ਗੁਣਾਂ ਦੇ ਉੱਤੇ ਆਪ ਨੇ ਉਹਦੇ ਕੋਈ ਅਲੱਗ-ਅਲੱਗ ਲਫ਼ਜ਼ ਰੱਖ ਦਿੱਤੇ। ਮਗਰ ਕੋਈ ਵੀ ਇਹੋ ਜਿਹਾ ਲਫ਼ਜ਼ ਨਹੀਂ ਜਿਹੜਾ ਮਾਲਿਕ ਦੇ ਸਾਰੇ ਗੁਣ ਸਾਨੂੰ ਸਮਝਾ ਸਕੇ। ਸੋ ਇਹ ਮਾਲਿਕ ਦੇ ਜ਼ਾਤੀ ਜਾਂ ਸਿਫਾਤੀ ਨਾਮ ਹੈ, ਸਿਰਫ ਸਾਨੂੰ ਸਮਝਾਉਣ ਵਾਸਤੇ ਕਿ ਅਸੀਂ ਧਿਆਨ ਕਿਸ ਚੀਜ਼ ਦੇ ਉੱਤੇ ਇਕਾਗਰ ਕਰਨਾ ਹੈਗਾ। ਜਦੋਂ 10ਵੀਂ ਪਾਤਸ਼ਾਹੀ ਆਏ ਸੀ, ਉਹਨਾਂ ਨੇ ਉਸ ਵਕਤ ਜਿੰਨੇ ਵੀ ਪ੍ਰਚਲਿਤ ਨਾਮ ਸੀ ਮਾਲਿਕ ਦੇ ਲਿਖਣੇ ਸ਼ੁਰੂ ਕਰ ਦਿੱਤੇ। ਤਾਂ 1100 1200 ਅਲੱਗ-ਅਲੱਗ ਲਫ਼ਜ਼ ਲਿਖਦੇ ਹੋਏ ਸਾਰੀ ਬਹਿਸ ਖਤਮ ਕਰਨ ਵਾਸਤੇ ਅੰਤ ਵਿੱਚ ਉਹਨੂੰ ਅਨਾਮੀ ਕਹਿ ਕੇ ਕਰਾਰ ਕਰ ਦਿੱਤਾ। ਔਰ ਬਾਣੀ ਵਿੱਚ ਸਾਨੂੰ ਕੀ ਆਪ ਨੇ ਹਦਾਇਤ ਦਿੱਤੀ, ਬਲਹਾਰੀ ਜਾਉਂ ਜੇਤੇ ਤੇਰੇ ਨਾਮ ਹੈ। ਮਕਸਦ ਤਾਂ ਉਹਦਾ ਹੈ ਨਾ। ਹੁਣ ਘਰ ਵਿੱਚ ਮਾਂ ਬੱਚੇ ਨੂੰ ਭਾਵੇਂ ਜਿਸ ਮਰਜ਼ੀ ਲਫ਼ਜ਼ ਦੇ ਨਾਲ ਪੁਕਾਰੇ, ਮੇਰਾ ਬੇਟਾ, ਮੇਰਾ ਪਿਆਰਾ, ਮਗਰ ਰਿਸ਼ਤਾ ਤਾਂ ਬੱਚੇ ਦੇ ਨਾਲ ਹੈ ਨਾ, ਲਫ਼ਜ਼ਾਂ ਦੇ ਨਾਲ ਤਾਂ ਨਹੀਂ। ਸੋ ਆਪਾਂ ਕੋਈ ਵੀ ਲਫ਼ਜ਼ ਇਸਤੇਮਾਲ ਕਰੀਏ, ਰਿਸ਼ਤਾ ਉਸ ਇੱਕ ਦੇ ਨਾਲ ਜੋੜਨਾ। ਬਾਬਾ ਜੀ, ਮੈਨੂੰ ਗੁੱਸਾ ਬਹੁਤ ਜਲਦੀ ਆਉਂਦਾ ਤੇ ਮੈਂ ਜਿੱਦ ਬੜੀ ਕਰਦਾ ਤੇ ਅੜੀ ਬਹੁਤ ਕਰਦਾ। ਉਹਦੇ ਨਾਲ ਬੇਟਾ ਫਾਇਦਾ ਕੀ ਹੈ? ਮੇਰੇ ਮੰਮੀ ਡੈਡੀ ਬਹੁਤ ਸਮਝਾਉਂਦੇ ਆ ਮੈਨੂੰ। ਨਹੀਂ, ਹੁਣ ਤੁਸੀਂ ਦੇਖੋ, ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਮੈਂ ਗੁੱਸੇ ਨਾਲ ਜਵਾਬ ਦੇਵਾਂ, ਤੁਹਾਨੂੰ ਚੰਗਾ ਲੱਗੂਗਾ ਬੇਟਾ? ਹੁਣ ਜਿਹੜਾ ਵਰਤਾਵ ਆਪਾਂ ਦੂਜਿਆਂ ਤੋਂ ਚਾਹੁੰਦੇ ਹਾਂ, ਤਾਂ ਸਾਨੂੰ ਵੀ ਉਹੋ ਜਿਹਾ ਵਰਤਾਵ ਕਰਨਾ ਚਾਹੀਦਾ ਹੈ ਨਾ। ਇਨਸਾਨ ਦੇ ਹੱਥ ਵਿੱਚ ਬਹੁਤ ਘੱਟ ਚੀਜ਼ ਹੈ, ਮਗਰ ਇੱਕ ਚੀਜ਼ ਜੋ ਚੁਣ ਸਕਦਾ ਨਾ ਕਿ ਕਿਸ ਤਰਾਜ਼ੂ ਵਿੱਚ ਤੋਲਿਆ ਜਾਊਗਾ। ਜਿਹੜਾ ਵਰਤਾਵ ਤੁਸੀਂ ਦੂਜਿਆਂ ਦੇ ਨਾਲ ਕਰੋਗੇ, ਉਹੀ ਤੁਹਾਡੇ ਨਾਲ ਹੋਊਗਾ। ਤੇ ਜੇ ਸਾਡੇ ਨਾਲ ਵੀ ਮਾਲਿਕ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦੇ, ਤਾਂ ਸਾਨੂੰ ਚੰਗਾ ਲੱਗੂਗਾ ਬੇਟਾ। ਫਿਰ ਸਾਨੂੰ ਵੀ ਪਿਆਰ ਦੇ ਨਾਲ ਚੱਲਣਾ ਚਾਹੀਦਾ। ਬਹੁਤ ਬਹੁਤ ਸ਼ੁਕਰਾਨਾ, ਸੇਵਾ ਦਾ ਮੌਕਾ ਦਿੱਤਾ। ਸਵਾਲ ਹੈ ਬਾਬਾ ਜੀ, ਦਰਸ਼ਨ ਕੀ ਨੇ? ਸ਼ੁਕਰ ਤਾਂ ਤੁਹਾਡੇ ਮੈਨੂੰ ਕਰਨੇ ਚਾਹੀਦੇ ਹੈ। ਕੰਮ ਤੁਸੀਂ ਕਰਦੇ ਹੋ, ਸੇਵਾ ਤੁਸੀਂ ਕਰਦੇ ਹੋ, ਸ਼ਾਬਾਸ਼ੀ ਮੈਨੂੰ ਮਿਲ ਜਾਂਦੀ ਹੈ। ਸ਼ਾਬਾਸ਼ੀ ਤਾਂ ਤੁਹਾਡੀ ਹੈ ਸਾਰਿਆਂ ਦੀ ਬੇਟਾ। ਬਾਬਾ ਜੀ, ਸਵਾਲ ਹੈ ਦਰਸ਼ਨ ਕੀ ਨੇ ਅਸਲ 'ਚ? ਬੇਟਾ, ਦਰਸ਼ਨ ਆਪਣੇ ਵੱਸ ਦੀ ਗੱਲ ਨਹੀਂ, ਆਪਾਂ ਸਿਰਫ ਦੇਖ ਸਕਦੇ ਹਾਂ। ਦਰਸ਼ਨ ਉਹ ਦਿੰਦਾ ਹੈ ਜਦੋਂ ਪਿਆਰ ਦਾ ਰਿਸ਼ਤਾ ਜੁੜ ਜੇ ਨਾ, ਜੋ ਉਹ ਦਿੰਦਾ ਹੈ ਉਹ ਦਰਸ਼ਨ ਹੁੰਦੇ। ਆਪਾਂ ਨਹੀਂ ਲੈ ਸਕਦੇ ਦਰਸ਼ਨ। ਦਰਸ਼ਨ ਬੇਟਾ ਤੁਸੀਂ ਦੇਖੋਗੇ ਕਿ ਮਾਂ ਕਈ ਵਾਰੀ ਨਾ ਆਪਣੇ ਬੱਚੇ ਨੂੰ ਦੇਖਦੀ ਦੇਖਦੀ ਇੰਨੀ ਮਸਤ ਹੋ ਜਾਂਦੀ ਹੈ ਕਿ ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ। ਘੰਟੀ ਵੱਜੀ ਜਾਂਦੀ ਹੈ, ਟੈਲੀਫੋਨ ਵੱਜਿਆ ਜਾਂਦਾ, ਜੋ ਵੀ ਹੈ, ਉਹ ਮਾਂ ਮਸਤ ਹੈ ਬੱਚੇ ਨੂੰ ਦੇਖਦੀ ਦੇਖਦੀ। ਉਹਨੇ ਆਪਣੀ ਸੁੱਧ ਬੁੱਧ ਖੋ ਕੇ ਬੈਠੀ ਹੈ। ਸੋ ਜਦੋਂ ਆਪਾਂ ਆਪਣੀ ਸੁੱਧ ਬੁੱਧ ਖੋ ਕੇ ਦੇਖਾਂਗੇ, ਉਹ ਦਰਸ਼ਨ ਹੋਣਗੇ ਬੇਟਾ। ਹੁਣ ਇਸ ਵਕਤ ਸਿਰਫ ਆਪਾਂ ਦੇਖਦੇ ਹਾਂ, ਇਹ ਇੱਕ ਅਵਸਥਾ ਹੈ ਦਰਸ਼ਨਾਂ ਦੀ। ਜਦੋਂ ਆਪਾਂ ਉਸ ਅਵਸਥਾ ਵਿੱਚ ਪਹੁੰਚਾਂਗੇ ਤਾਂ ਦਰਸ਼ਨ ਹੋਣਗੇ, ਨਾ ਕਿ ਸਿਰਫ ਦੇਖਣ ਦੇ ਨਾਲ। ਆਪਾਂ ਤਾਂ ਆਮ ਜੇ ਦੇਖ ਲਿਆ ਅੱਜ ਦਰਸ਼ਨ ਹੋ ਗਏ। ਇਹ ਸ਼ੁਰੂਆਤ ਹੈ ਬੇਟਾ। ਅਸਲ ਦਰਸ਼ਨ ਹੈ ਕਿ ਜਦੋਂ ਉਸ ਅਸਲ ਪਿਆਰ ਵਿੱਚ ਆਪਾਂ ਦੇਖੀਏ। ਰਾਸ ਬਾਬਾ ਜੀ, ਅਸੀਂ ਵੱਡੇ ਮਹਾਰਾਜ ਜੀ ਤੋਂ ਉਦੋਂ ਦੇ ਸੇਵਾ ਤੇ ਆ ਰਹੇ ਹਾਂ ਤੇ ਸਾਰਾ ਪਰਿਵਾਰ ਬਾਬਾ ਜੀ ਸੇਵਾ ਤੇ ਲੱਗਾ ਹੋਇਆ ਵਾ ਤੇ ਬੱਚੇ ਵੀ ਆਏ ਹੋਏ ਨੇ। ਤੇ ਬਾਬਾ ਜੀ, ਮੈਂ ਨਾ ਜਦੋਂ ਮੈਂ ਪੇੜੇ ਬਣਾਉਂਦੀ ਹਾਂ ਨਾ, ਬਾਬਾ ਜੀ ਮੇਰੇ ਨਾ ਦਵਾਈ ਅਲਰਜੀ ਕਰ ਗਈ ਆ ਹੱਥ ਤੇ ਬਾਬਾ ਜੀ ਜਦੋਂ ਮੈਂ ਪੇੜੇ ਬਣਾਉਂਦੀ ਹਾਂ ਤੇ ਮੈਨੂੰ ਕਹਿੰਦੇ ਤੂੰ ਪੇੜੇ ਨਾ ਬਣਾ। ਤੇ ਜਦੋਂ ਮੈਂ ਸਬਜ਼ੀਆਂ ਕੱਟਦੀ ਹਾਂ ਤੇ ਮੈਨੂੰ ਕਹਿੰਦੇ ਸਬਜ਼ੀ। ਤੇ ਬਾਬਾ ਜੀ, ਮੈਂ
ਅਸੀਂ ਸੇਵਾ ਤੋਂ ਬਿਨਾਂ ਤਾਂ ਰਹਿ ਨਹੀਂ ਸਕਦੇ। ਨਹੀਂ ਬੇਟਾ, ਤੁਸੀਂ ਦੱਸੋ ਅਸੀਂ ਕੀ ਕਰੀਏ? ਨਹੀਂ ਪਹਿਲੀ ਗੱਲ ਤਾਂ ਇਹ ਹੈ ਨਾ ਕਿ ਸੇਵਾ ਕੋਈ ਵੱਡੀ ਨਹੀਂ ਹੁੰਦੀ, ਕੋਈ ਛੋਟੀ ਨਹੀਂ ਹੁੰਦੀ ਬੇਟਾ। ਸੇਵਾ ਸੇਵਾ ਹੁੰਦੀ ਹੈ, ਭਾਵੇਂ ਸਤਸੰਗ ਕਰਨ ਦੀ ਸੇਵਾ ਹੈ ਤਾਂ ਭਾਵੇਂ ਜੁੱਤੀਆਂ ਸਾਫ਼ ਕਰਨ ਦੀ ਸੇਵਾ, ਸਾਰੀਆਂ ਇੱਕੋ ਜਿਹੀਆਂ, ਠੀਕ ਹੈ। ਮਗਰ ਨਾਲ ਆਪਾਂ ਇਹ ਵੀ ਦੇਖਣਾ ਹੈਗਾ, ਜੇ ਹੱਥਾਂ ਤੇ ਦਵਾਈ ਲੱਗੀ ਵੀ ਹੈ ਤਾਂ ਆਪਾਂ ਥੋੜ੍ਹਾ ਜਿਹਾ ਦੇਖ ਕੇ ਚੱਲਣਾ ਹੈ ਨਾ। ਤਾਂ ਹੋਰ ਕੋਈ ਸੇਵਾ ਜਿਹਦੇ ਵਿੱਚ ਸਾਨੂੰ ਕੀ ਕਹਿੰਦੇ ਆ, ਰੋਟੀ ਖਾਣ ਵਾਲੀਆਂ ਚੀਜ਼ਾਂ ਨਾਲ ਨਾ ਹੱਥ ਲਾਣੇ ਪੈਣ, ਉਹ ਜੀ ਕਰ ਲਓ ਬੇਟਾ। ਇਹੋ ਜਿਹੀ ਵੀ ਉਹਦੇ 'ਚ ਕੋਈ ਫਰਕ ਨਹੀਂ ਗਾ। ਸੇਵਾ ਕਰੋ, ਜ਼ਰੂਰ ਕਰੋ, ਮਗਰ ਥੋੜ੍ਹਾ ਜਿਹਾ ਆਪਾਂ ਇhtiyat ਵਰਤ ਲਈਏ। ਬਾਬਾ ਜੀ ਮੇਰੀ ਨਾ ਬੇਟੀ ਵਿਆਹ ਕਰਨ ਵਾਲੀ ਆ ਤੇ ਬੜੇ ਰਿਸ਼ਤੇ ਲਗਾਏ ਹੋਏ ਨੇ, ਇੱਧਰ ਉੱਧਰ ਲਗਾਉਂਦੇ ਆ ਬਾਬਾ ਜੀ, ਕਿਤੇ ਲੱਗਦਾ ਨਹੀਂ ਆ, ਬੜੇ ਪਰੇਸ਼ਾਨ ਆ। ਘਬਰਾਉਣਾ ਨਹੀਂ ਬੇਟਾ, ਜਿੱਥੇ ਸੰਜੋਗ ਲਿਖਿਆ ਆਪਣੇ ਆਪ ਮਾਲਿਕ ਕਰਾਊਗਾ। ਜਲਦਬਾਜ਼ੀ ਨਾ ਕਰੋ, ਔਰ ਫਿਕਰ ਦੇ ਨਾਲ ਬੇਟਾ ਕੋਈ ਹੱਲ ਤਾਂ ਨਹੀਂ ਮਿਲਦਾ। ਫਿਕਰ ਨਾਲ ਬੋਝ ਹੀ ਵੱਧਦਾ। ਫਿਕਰ ਨਹੀਂ ਕਰਨਾ, ਥੋੜ੍ਹਾ ਜਿਹਾ ਤਹੰਬਲ ਦੇ ਨਾਲ ਚੱਲੋ। ਜਿੱਥੇ ਮਾਲਿਕ ਨੇ ਆਨ ਜਾਨ ਲਿਖਿਆ ਉੱਥੇ ਜ਼ਰੂਰ ਹੋਊਗਾ। ਬਾਬਾ ਜੀ ਸਾਰੇ ਪਰਿਵਾਰ ਨੂੰ ਸੇਵਾ ਨਾਲ ਲਾਈ ਰੱਖਿਓ, ਦਇਆ ਮਿਹਰ ਕਰਿਓ ਮਾਲਕਾ। ਤੁਸੀਂ ਹੋ ਬਾਬਾ ਜੀ, ਤੁਹਾਡਾ ਲੱਖ ਲੱਖ ਸ਼ੁਕਰ ਹੈ ਕਿ ਤੁਸੀਂ ਸਾਨੂੰ ਇੱਥੇ ਲਿਆਂਦਾ। बाबा जी, क्या एक जिज्ञासु सेवा, सत्संग या बाहरी दर्शनों से बिना भजन के उस मंजिले मकसूद तक पहुंच सकता है? नहीं। शब्द कर्म की रेख कटाए, शब्द शब्द से जाई मिलाए। वो ताकत सिर्फ शब्द में है। जो आपकी बाहर की सेवा है ना, ये तो वातावरण बनाने के लिए है। अब वातावरण बना के अगर आपने उसको सही तरीके से चैनलाइज नहीं किया, शब्द नहीं सुना, तो बेटा कर्म नहीं खत्म होंगे। बाबा जी, कई बार ऐसा लगता है कि मैं एक ऐसी जगह पहुंच गया हूं, उसके आगे बहुत संकरी कोई रास्ता है और थोड़ी घबराहट सी होने लग जाती है कि वहाँ जाऊंगा तो सफोकेशन ना हो जाए, तो एकदम उठ बैठता हूँ और फिर ज़्यादा टाइम सिमरन में ही देता हूँ। मैं कहता हूँ कि बेटा देखो, भजन सिमरन में ना परख नहीं करनी चाहिए। परख करेंगे, परख मन से आती है। मन को बीच में ले आएंगे तो ख्याल तो अपने आप नीचे की तरफ आना शुरू हो गया। सो जब आप भजन सिमरन में बैठते हैं, उससे जितना आनंद ले सकें उतना आनंद लें, और फिर मालिक खुद साथ देगा, मालिक खुद आपको आगे लेके जाएगा। परखों में मत पड़ेगा। परख करेंगे, आप चुनेंगे, फिर जिम्मेवारी आपकी बनेगी। और अगर आपने सब कुछ उसके ऊपर छोड़ दिया, वो तो गलती नहीं करता ना। बाबा जी, मेरी बेटी, बेटे, वाइफ और मुझ पे जैसी दया कर रहे हैं वैसी करते रहे। राधा ਰਾਸਮ ਬਾਬਾ ਜੀ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰ ਕਿ ਤੁਸੀਂ ਸਾਡੇ ਸਾਰੇ ਪਰਿਵਾਰ ਨੂੰ ਇਹ ਸੇਵਾ ਦਾ ਮੌਕਾ ਬਖਸ਼ਿਆ ਬਾਬਾ ਜੀ। ਬਾਬਾ ਜਲਦੀ ਸਭ ਕੁਝ ਖਤਮ ਕਰ ਦਿਓ। ਤੁਹਾਡੀ ਸੰਗਤ ਬਹੁਤ ਤਰਸ ਰਹੀ ਤੁਹਾਡੇ ਦਰਸ਼ਨਾਂ ਲਈ, ਸੇਵਾ ਲਈ। बेटा शुरू किने कीता तो ख़त्म किने करना हैगा। देखो, बर्बादी इंसान खुद करता है। ਆਪਾਂ ਦੂਜਿਆਂ ਦੇ ਉੱਤੇ ਪਾ ਦਿੰਦੇ ਹਾਂ। ਇਹ ਤਬਾਹੀ ਆਪਾਂ ਹੀ ਮਚਾਈ ਹੈਗੀ ਹੈ। ਆਪਾਂ ਨਾ ਤਾਂ ਆਪਣੇ ਜੰਗਲਾਂ ਦੀ ਕਦਰ ਕੀਤੀ, ਨਾ ਜ਼ਮੀਨਾਂ ਦੀ ਕਦਰ ਕੀਤੀ, ਨਾ এনवायरमेंट ਦੀ ਕਦਰ ਕੀਤੀ। ਸੋ ਜਦੋਂ ਇਨਸਾਨ ਕਦਰ ਨਹੀਂ ਕਰਦਾ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਤਾਂ ਹੋਣਗੀਆਂ ਬੇਟਾ। ਸੋ ਇਹ ਤਾਂ ਮਾਲਕ ਦਾ ਤਰੀਕਾ ਹੈ ਸਾਨੂੰ ਪਿੱਛੇ ਖਿੱਚਣ ਦਾ ਕਿ ਭਾਈ ਥੋੜ੍ਹਾ ਜਿਹਾ ਧਿਆਨ ਦਿਓ, ਤੁਸੀਂ ਕੀ ਕਰ ਰਹੇ। ਸੋ ਇਸ ਕਰਕੇ ਬੇਟਾ ਆਪਾਂ ਸਮਝਾਂਗੇ, ਆਪਾਂ ਸਹੀ ਜ਼ਿੰਦਗੀ ਗੁਜ਼ਾਰਾਂਗੇ, ਉਹਦਾ ਫਾਇਦਾ ਵੀ ਸਾਨੂੰ ਹੋਊਗਾ। ਗਲਤ ਕਰਾਂਗੇ, ਨੁਕਸਾਨ ਵੀ ਸਾਡਾ ਹੀ ਹੋਊਗਾ ਬੇਟਾ। ਭੁੱਲ ਗਈ, ਇਹ ਪਰਚੀਆਂ ਨਹੀਂ ਹਟਦੀਆਂ। ਬਾਬਾ ਜੀ ਮੇਰੇ ਪਾਪਾ ਨਹੀਂ ਆ, ਪਰ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਹਮੇਸ਼ਾ ਆਪਣੀ ਗੋਦ 'ਚ ਰੱਖਿਆ ਬਾਬਾ ਜੀ। ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ, ਅਤੇ ਆਉਣ ਵਾਲੇ ਸਮੇਂ 'ਚ ਬਾਬਾ ਜੀ, ਜ਼ਿੰਦਗੀ ਦੇ ਸਮੇਂ ਅੱਗੇ ਕਦੀ ਇੱਦਾਂ ਦਾ ਨਾ ਹੋਵੇ ਕਿ ਤੁਹਾਡੇ ਤੋਂ ਵਿਛੋੜਾ ਹੋ ਜਾਵੇ ਬਾਬਾ ਜੀ। ਬੇਟਾ ਵਿਸ਼ਵਾਸ ਵਿੱਚ ਬਹੁਤ ਤਾਕਤ ਹੈ। ਜੇ ਆਪਾਂ ਵਿਸ਼ਵਾਸ ਰੱਖਾਂਗੇ ਨਾ, ਉਹਦੇ ਭਾਣੇ 'ਚ ਰਵਾਂਗੇ, ਉਹ ਹਰ ਇੱਕ ਘੜੀ ਵਿੱਚ ਸਾਡਾ ਸਾਥ ਨਿਭਾਊਗਾ ਬੇਟਾ। ਬਾਬਾ ਜੀ ਤੁਸੀਂ ਸਾਡੀ ਉਂਗਲੀ ਐ ਕੁੱਟ ਕੇ ਫੜ ਕੇ ਰੱਖਿਓ ਕਿ ਕਦੀ ਛੱਡਿਓ ਨਾ ਸਾਨੂੰ। ਆਪ ਨਹੀਂ ਛੱਡਦਾ, ਬੱਚੇ ਛੱਡਦੇ ਆ ਬਾਬਾ ਜੀ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਤੁਹਾਡੇ ਨਾਲ ਰਹੀਏ। ਮਾਂ ਬਾਪ ਬੇਟਾ ਜਿਵੇਂ ਜਿਵੇਂ ਆਪਾਂ ਉਮਰ 'ਚ ਅੱਗੇ ਵੱਧਦੇ ਆ ਨਾ, ਮਾਂ ਬਾਪ ਦਾ ਧਿਆਨ ਦੁਨੀਆ 'ਚੋਂ ਹਟ ਕੇ ਬੱਚਿਆਂ ਵਿੱਚ ਨਾ ਇਕਾਗਰ ਹੋਣਾ ਸ਼ੁਰੂ ਹੋ ਜਾਂਦਾ ਹੈ। ਬੱਚੇ ਜਿਵੇਂ ਜਿਵੇਂ ਵੱਡੇ ਹੁੰਦੇ ਆ,
ਉਹਨਾਂ ਨੂੰ ਅਲੱਗ-ਅਲੱਗ ਚੀਜ਼ਾਂ ਦਾ ਚਾਅ ਹੁੰਦਾ ਹੈ, ਉਹਨਾਂ ਦਾ ਧਿਆਨ ਵਿਖਰਨਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਇਹ ਤਾਂ ਹੁਣ ਸਾਡੇ ਉੱਤੇ ਹੈ ਨਾ ਬੇਟਾ। ਬਾਬਾ ਜੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਰਾਸਨ ਬਾਬਾ ਜੀ ਕੀ ਇਨਸਾਨ ਬਿਨਾਂ ਨਾਮਦਾਨ ਤੋਂ ਕੇਵਲ ਪ੍ਰੇਮ ਭਗਤੀ ਨਾਲ ਆਪਣੇ ਕਰਮ ਖਤਮ ਕਰ ਸਕਦਾ ਹੈ? ਬੇਟਾ ਦੇਖੋ, ਕਰਮ ਕਾਂਡ ਵਿੱਚੋਂ ਜੇ ਨਿਕਲਣਾ ਹੈ ਤਾਂ ਉਹ ਤਾਂ ਸਿਰਫ ਸ਼ਬਦ ਦੇ ਨਾਲ ਨਿਕਲ ਸਕਦੇ। ਹੁਣ ਸ਼ਬਦ ਦੇ ਨਾਲ ਕਿਵੇਂ ਆਪਾਂ ਆਪਣੇ ਆਪ ਨੂੰ ਜੋੜਨਾ, ਇਹ ਤੁਹਾਡੇ ਉੱਤੇ ਮੁਨਸਰ ਹੈ ਬੇਟਾ। ਮਗਰ ਸਿਰਫ ਚੰਗੇ ਕਰਮ ਦੇ ਨਾਲ ਕੀ ਹੋਊਗਾ, ਆਪਣੀ ਕਹਾਵਤ ਹੈ ਨਾ, ਤਪੋ ਰਾਜ ਰਾਜੋ ਨਰਕ। ਕਿਸੇ ਨੇ ਬਹੁਤ ਪੁੰਨਦਾਨ ਕੀਤਾ, ਚੰਗੇ ਕਰਮ ਹੋ ਗਏ, ਉਹਦੀ ਅਗਲੀ ਅਵਸਥਾ ਬਿਹਤਰ ਹੋ ਜੂਗੀ, ਰਾਜਾ ਮਹਾਰਾਜਾ ਬਣ ਕੇ ਆ ਜਾਊਗਾ। ਮਗਰ ਰਾਜਾ ਮਹਾਰਾਜਾ ਬਣ ਕੇ ਆਇਆ, ਫਿਰ ਇੰਦਰੀਆਂ ਦੇ ਭੋਗਾਂ ਵਿੱਚ ਲੱਗ ਗਿਆ, ਫਿਰ ਜਾ ਕੇ ਨਰਕਾਂ ਦੀ ਅੱਗ ਵਿੱਚ ਸੜਨਾ ਪਊਗਾ ਬੇਟਾ। ਸੋ ਉਹ ਚੱਕਰ ਤਾਂ ਚੱਲਦਾ ਰਹੂਗਾ। ਹੁਣ ਅਸੀਂ ਇਸ ਚੱਕਰ ਦੇ ਵਿੱਚੋਂ ਬਾਹਰ ਨਿਕਲਣਾ। ਸੋ ਇਸ ਕਰਕੇ ਆਪਨੇ ਕਿਹਾ, ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੇ ਤਿਸ ਪੂਰਨ ਕਾ। ਥੈਂਕ ਯੂ ਬਾਬਾ ਜੀ। ਸਾਰੀ ਸੰਗਤ ਤੇ ਦਿਆ ਦ੍ਰਿਸ਼ਟੀ ਦੇਣਾ ਬਾਬਾ ਜੀ। ਰਾਸਾ ਬਾਬਾ ਜੀ ਜੇ ਕਰੋਨਾ 'ਚ ਕੋਈ ਮਤਲਬ ਲੋਕਾਂ ਦਾ ਮਾਲੀ ਨੁਕਸਾਨ ਨਾ ਹੁੰਦਾ ਤਾਂ ਮੈਂ ਇਹੀ ਕਹਿਣਾ ਸੀ, ਇਹੀ ਫਰਿਆਦ ਕਰਨੀ ਸੀ ਕਿ ਇਹਨੂੰ ਇੱਦਾਂ ਹੀ ਚੱਲਣ ਦਿਓ। ਬੇਟਾ ਮਾਲੀ ਨੁਕਸਾਨ ਵੀ ਆਪਾਂ ਕਿਹਨੂੰ ਕਹਿੰਦੇ ਆ? ਹੁਣ ਜਿਵੇਂ ਕੋਈ ਬਿਮਾਰ ਹੋ ਜਾਂਦਾ ਹੈ, 2 ਘਰ ਛੁੱਟੀ ਲੈ ਕੇ ਘਰੇ ਬਹਿ ਜਾਂਦਾ ਹੈ, ਤਾਂ ਉਹਨੂੰ ਆਪਾਂ ਮਾਲੀ ਨੁਕਸਾਨ ਤਾਂ ਨਹੀਂ ਕਵਾਂਗੇ ਬੇਟਾ। ਸੋ ਮਾਲਿਕ ਨੇ ਵੀ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਜ਼ਿੰਦਗੀ ਤੋਂ ਆਪਣੇ ਆਪ ਨੂੰ ਇਹ ਜਿਵੇਂ ਭੱਜਦੀ ਜਾ ਰਹੀ ਸੀ, ਥੋੜ੍ਹਾ ਜਿਹਾ ਆਪਾਂ ਪਿੱਛੇ ਹਟ ਕੇ ਥੋੜ੍ਹਾ ਜਿਹਾ ਆਰਾਮ ਕਰਕੇ ਵਿਚਾਰ ਕਰੀਏ ਕਿ ਭਾਈ ਅਸੀਂ ਕੀ ਕਰ ਰਹੇ ਹਾਂ, ਕਿੱਧਰ ਜਾ ਰਹੇ ਹਾਂ। ਜ਼ਿੰਦਗੀ ਵਿੱਚ ਕੋਈ ਲਕਸ਼ ਹੋਣਾ ਚਾਹੀਦਾ ਹੈਗਾ। ਰਾਤ ਦਿਨ ਇੰਨੀ ਮਿਹਨਤ ਕਰਦੇ ਹਾਂ, ਇੰਨਾ ਸਿਰ ਖਪਾਉਂਦੇ ਹਾਂ, ਜੇ ਅੰਤ ਵਿੱਚ ਉਹਦਾ ਹਾਸਲ ਹੀ ਕੁਛ ਨਹੀਂ ਹੋਣਾ ਤਾਂ ਫਿਰ ਕੀ ਫਾਇਦਾ ਹੋਇਆ ਬੇਟਾ। ਇੱਕ ਬਾਬਾ ਜੀ ਮਾੜੀਆਂ ਸੋਚਾਂ ਬਹੁਤ ਅੱਗੇ ਆਉਂਦੀਆਂ ਜਦੋਂ ਕੋਈ ਚੰਗਾ ਕੰਮ ਕਰ ਲੱਗਦੇ ਆ। ਨਹੀਂ ਬੇਟਾ ਦੇਖੋ, ਸੋਚ ਕਿੱਥੋਂ ਆਉਂਦੀ ਹੈ? ਜੋ ਵੀ ਮਨ ਦੇ ਉੱਤੇ ਪ੍ਰਭਾਵ ਪਏ ਹੋਏ ਹਨ, ਉਹਨੇ ਅੱਗੇ ਜਾ ਕੇ ਸੋਚ ਵਿੱਚ ਬਣਨਾ ਹੈਗਾ। ਹੁਣ ਜਿਹੋ ਜਿਹੇ ਆਪਾਂ ਸੋਚਦੇ ਹਾਂ ਕਿ ਚਲੋ ਜੀ ਮੈਂ ਇਹੋ ਜਿਹੇ ਮਾਹੌਲ ਵਿੱਚ ਚਲੇ ਗਿਆ, ਮੇਰੇ ਤੇ ਅਸਰ ਨਹੀਂ ਹੋਣਾ, ਮੈਂ ਤਾਂ ਸਤਸੰਗੀ ਹੈ, ਮਗਰ ਕੌਨਸ਼ੀਅਸਲੀ ਜਾਂ ਸਬ ਕੌਨਸ਼ੀਅਸਲੀ ਹਰੇਕ ਚੀਜ਼ ਦਾ ਅਸਰ ਹੁੰਦਾ ਹੈ। ਆਪਾਂ ਬੱਚਿਆਂ ਨੂੰ ਕਿਉਂ ਕਹਿੰਦੇ ਹਾਂ ਕਿ ਟੈਲੀਵਿਜ਼ਨ ਦੇ ਉੱਤੇ ਵਾਇਲੈਂਸ ਨਾ ਦੇਖਣ, ਸੈਕਸ, ਇਹਨਾਂ ਚੀਜ਼ਾਂ ਨੂੰ ਨਾ ਦੇਖਣ, ਕਿਉਂਕਿ ਅਸਰ ਹੁੰਦਾ ਹੈ। ਕੋਈ ਬੱਚਾ ਹੋਵੇ, ਬਜ਼ੁਰਗ ਹੋਵੇ, ਹਰੇਕ ਚੀਜ਼ ਦਾ ਅਸਰ ਹੁੰਦਾ ਹੈ ਔਰ ਉਹੀ ਅੱਗੇ ਜਾ ਕੇ ਸਾਡੀ ਆਦਤਾਂ ਵਿੱਚ ਬਦਲ ਜਾਂਦੇ ਹਨ। ਸੋ ਆਪਾਂ ਅਗਰ ਆਪਣੇ ਆਪ ਨੂੰ ਬਚਾ ਕੇ ਰੱਖਾਂਗੇ, ਸਿਮਰਨ ਦਾ ਕੀ ਮਕਸਦ ਹੈ? ਜ਼ਿੰਦਗੀ ਦੀ ਕਿਤਾਬ ਇੱਕ ਕੋਰੀ ਕਿਤਾਬ ਸੀ, ਜੋ ਆਪਾਂ ਮਹਿਸੂਸ ਕੀਤਾ, ਦੇਖਿਆ, ਜੋ ਵੀ ਹੈ ਉਹ ਕਿਤਾਬ ਵਿੱਚ ਲਿਖਣਾ ਸ਼ੁਰੂ ਹੋ ਗਿਆ। ਹੁਣ ਜਦੋਂ ਕਿਤਾਬ ਨੂੰ ਖੋਲਾਂਗੇ ਪਹਿਲਾਂ ਉਹੀ ਮਿਲੂਗਾ ਜੋ ਆਪਾਂ ਲਿਖਿਆ। ਸਿਮਰਨ ਦਾ ਮਕਸਦ ਹੈ ਕਿ ਉਹਨੂੰ ਆਪਾਂ ਮਿਟਾਈਏ, ਮਗਰ ਅਸੀਂ ਉਹਨੂੰ ਪਰਖ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਜ਼ੋਰ ਪਕੜ ਕੇ ਦੁਬਾਰਾ ਜਾ ਕੇ ਸਮਾ ਜਾਂਦਾ। ਸੋ ਉਸ ਵਕਤ ਆਪਣਾ ਧਿਆਨ ਇਕਾਗਰ ਕਰਕੇ ਸਿਮਰਨ ਕਰੋ, ਮਾਲਕ ਨੂੰ ਯਾਦ ਕਰੋ ਕਿ ਬੁਰੇ ਖਿਆਲ ਸਾਡੇ ਮਨ ਵਿੱਚ ਨਾ ਬੈਠਣ। ਠੀਕ ਹੈ ਬਾਬਾ ਜੀ, ਤੁਸੀਂ ਸਤਸੰਗਾਂ 'ਚ ਹਰ ਵਾਰ ਕਹਿੰਦੇ ਹੋ ਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਾਂਜੀ, ਸਿਮਰਨ ਵਾਸਤੇ ਆਪਣੇ ਵਾਸਤੇ ਵਿੱਚ ਹੋਰ ਹੈ ਕਿ ਨਤੀਜਾ ਤਾਂ ਆਪਣੇ ਹੱਥ ਵਿੱਚ ਨਹੀਂਗਾ। ਆਪਣੇ ਹੱਥ ਵਿੱਚ ਤਾਂ ਕੋਸ਼ਿਸ਼ ਹੀ ਹੈ। ਹਾਂਜੀ, ਨਤੀਜਾ ਤਾਂ ਉਹਦੇ ਹੱਥ ਵਿੱਚ ਹੈ ਬੇਟਾ। ਬਾਬਾ ਜੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵਿੱਚੋਂ ਹੱਥ ਰੱਖਣਾ ਜੀ। ਨਹੀਂ, ਜੇ ਆਪਾਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਉਹ ਆਪਣੀ ਨਿਭਾਊਗਾ ਬੇਟਾ।